सेवक जन मान पर तख गुरु निस्तार बाणी बिरलो विचारसी जे को गुरमुख होए एह बाणी महापुरख की निज कर वासा होए गुर प्रसाद पर तन पर दारा पर हरी ताके निकट बस नर हरी जो ना पजन्ते नारायण तिनका मैं ना करो दर्शन रहाओ जिनके पीतर है अंतरा जैसे पक्ष तैसे ओए नरा प्रणवत नाम देओ ना कह बिना ना सो है बतीस लखना प्रणवत नाम देओ ना कह बिना ना सो है बतीस लखना वाहे गुरु जी का खालसा वाहे गुरु जी की फतेह। इस पावन शब्द दी विचार भाई निशान सिंह जी गंडी बिंड हेड ग्रंथी साहब बीड बाबा बुढ़ा साहब चबाल आप जी नूं सरवण करवाउणगे। अज बंदी छोड़ दिवस दिवाली दा पुरब है। आप सारियां संगतां नूं समुचे सिख जगत नूं समूह नानक नाम देवा संसार नूं लख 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 वधाइयां। अनंत गुणा दे मालक गुरु हरगोबिंद साहब महाराज जदों ग्वालियर दे किले तो बंदी छोड़दा ते बन के श्री अमृतसर साहब आए तो सिखां ने दीपमाला कीती सी, दस्या सी कि गुरु दी आमद नाल साडा घर रोशन आ गया है। सो अजो पुरब सारा सिख जगत विशेष करके श्री अमृतसर साहब दरबार साहब दे विच
ਇਹ ਪੁਰਬ ਮਨਾਇਆ ਜਾ ਰਿਹਾ ਹੈ। ਸੋ ਇੱਕ ਵਾਰ ਫਿਰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਇਸ ਸਥਾਨ 'ਤੇ ਬੰਗਲਾ ਸਾਹਿਬ। ਸ਼ਾਮ ਨੂੰ ਸੋਦਰ ਦੇ ਪਾਠ ਤੋਂ ਲੈ ਕੇ ਤਕਰੀਬਨ ਰਾਤ 11 ਵਜੇ ਤੱਕ ਵਿਸ਼ੇਸ਼ ਸਮਾਗਮ ਹੋਣਗੇ। ਪਰਸੋਂ 9 ਤਰੀਕ ਸਾਡੇ ਹਾਜ਼ਰ ਨਾਜ਼ਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਗੁਰਤਾ ਗੱਦੀ ਨਿਸ਼ੀਨੀ ਗੁਰਪੁਰਬ ਹੈ। 12 ਤਰੀਕ ਨੂੰ ਗੁਰੂ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੋਤੀ ਜੋਤ ਸਮਾਉਣ ਦਾ ਗੁਰਪੁਰਬ ਹੈ। ਇਸ ਮਹੀਨੇ ਦੀ ਸੰਗਰਾਂਦ 16 ਤਰੀਕ ਨੂੰ ਹੈ। ਜਗਤ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਗੁਰਪੁਰਬ 23 ਤਰੀਕ ਨੂੰ ਹੈ। 22 ਤਰੀਕ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਲੈ ਕੇ ਗੁਰਦੁਆਰਾ ਨਾਨਕ ਪਿਓ ਸਾਹਿਬ ਤੱਕ ਸ਼ਾਹਾਨਾ ਨਗਰ ਕੀਰਤਨ ਸਜੇਗਾ। ਇਹਨਾਂ ਸਾਰੇ ਸਮਾਗਮਾਂ ਦੇ ਵਿੱਚ ਆਪ ਜੀ ਨੇ ਸੇਵਾ ਕਰਕੇ ਹਾਜ਼ਰੀਆਂ ਭਰ ਕੇ ਗੁਰੂ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਨੀਆਂ। 17 ਤਰੀਕ ਤੋਂ ਇਸ ਅਸਥਾਨ 'ਤੇ ਬੰਗਲਾ ਸਾਹਿਬ ਪਿਛਲੇ ਸਾਲਾਂ ਦੀ ਤਰ੍ਹਾਂ ਪੁਸਤਕ ਪ੍ਰਦਰਸ਼ਨੀ ਚਿੱਤਰ ਪ੍ਰਦਰਸ਼ਨੀ ਇੱਥੇ ਲੱਗਣੀ ਹੈ। ਸੋ ਆਪ ਜੀ ਧਾਰਮਿਕ ਲਿਟਰੇਚਰ ਖਰੀਦ ਸਕਦੇ ਹੋ, ਜੋ ਸਾਡੇ ਇਤਿਹਾਸ ਨਾਲ ਸੰਬੰਧਿਤ ਤਸਵੀਰਾਂ ਹਨ, ਜਿਵੇਂ ਆਪਾਂ ਮਿਊਜ਼ੀਅਮ ਦੇ ਵਿੱਚ ਜਾ ਕੇ ਸਿੱਖ ਅਜਾਇਬ ਘਰ ਵਿੱਚ ਜਾ ਕੇ ਦਰਸ਼ਨ ਕਰਦੇ ਹਾਂ, ਆਪ ਜੀ ਉਸ ਦੇ ਦਰਸ਼ਨ ਕਰ ਸਕੋਗੇ। ਕਕਾਰਾਂ ਦੀਆਂ ਜੋ ਵਸਤਾਂ ਹਨ ਜਾਂ ਹੋਰ ਜਿਹੜੇ ਸਿੱਖੀ ਦੇ ਚਿੰਨ੍ਹ ਨੇ ਉਹਨਾਂ ਦੀ ਇੱਥੋਂ ਆਪ ਜੀ ਪ੍ਰਾਪਤੀ ਕਰ ਸਕਦੇ ਹੋ। ਅਗਲੇ ਸਮੇਂ ਵਾਸਤੇ ਆਓ ਗੁਰਬਾਣੀ ਵਿਚਾਰ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਲਾ ਪ੍ਰੀਤਮ, 8ਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਮੁਕੱਦਸ ਅਸਥਾਨ ਗੁਰਦੁਆਰਾ ਸ੍ਰੀ ਬੰਗਲਾ ਸਾਹਿਬ ਜੀ ਵਿਖੇ ਪਤਿਤ ਪਾਵਨ ਕਿਰਪਾ ਨਿਧਾਨ ਭਗਤ ਵਸ਼ਲ ਚਵਰ ਛਤਰ ਤਖਤ ਦੇ ਮਾਲਕ ਜੁਗ ਜੁਗ ਅਟਲ ਸ਼ਬਦ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦਾ ਆਨੰਦ ਮਾਣ ਰਹੇ ਪਰਮ ਸਨਮਾਨਯੋਗ ਸਤਸੰਗੀ ਜਨੋ, ਵਾਹਿਗੁਰੂ ਜੀ ਦੀ ਅਪਾਰ ਕਿਰਪਾ ਦੇ ਸਦਕਾ ਅੰਮ੍ਰਿਤ ਵੇਲੇ ਤੋਂ ਸੱਜੇ ਹੋਏ ਸੁਹਾਵਣੇ ਗੁਰੂ ਦਰਬਾਰ ਅੰਦਰ ਆਪ ਜੀ ਨੇ ਅੰਮ੍ਰਿਤਮਈ ਬਾਣੀ ਦੇ ਪਾਠ ਔਰ ਆਸਾ ਕੀ ਵਾਰ ਦੇ ਕੀਰਤਨ ਸਰਵਣ ਕੀਤੇ ਨੇ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਮਹਾਨ ਬਖਸ਼ਿਸ਼ ਦੇ ਸਦਕਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਧੁਰਕੀ ਬਾਣੀ ਦੀ ਲੜੀਵਾਰ ਸ਼ਬਦ ਵਿਚਾਰ ਆਰੰਭ ਹੋਣ ਲੱਗੀ ਹੈ। ਆਓ ਸਰਬੱਤ ਸੰਗਤ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਓਟ ਆਸਰਾ ਅਤੇ ਅਸੀਸ ਪ੍ਰਾਪਤ ਕਰਦਿਆਂ ਹੋਇਆਂ
बड़े ही प्यार अदब सत्कार दे सहित उच्चारण करिए जी। सतनाम वाहिगुरु साहेब जी। आप जी ने जिस गुरुवाक दे मूल पाठ सिंह साहिब ज्ञानी रणजीत सिंह जी दी प्यारी रसना तो सरवण किए हैं, ये मुबारक शब्द भगत नामदेव जी दे पावन मुखार बिंद तो राग भैरों के अंदर उच्चारण किया होया दूसरा शब्द है, जो धन श्री गुरु ग्रंथ साहिब महाराज जी के पावन अंग 1163 के उपर शोभनीक है। अज दे पावन शब्द की विचार सांझ करन दे नाल नाल जो अज समुचे सिख जगत अंदर बंदी छोड़ दिवस बड़ी श्रद्धा उत्साह सहित मनाया जा रहा है, जो दिवाली का त्यौहार भी है, इस दे संबंध दे विच भी अपां गुरु की असीस दे सदका विचार सांझ करन दा उपराला करांगे। और विचार तो पहला अपने घरां विच बैठी हुई समूह संगत अते तथा गुरद्वारा श्री बंगला साहिब विखे सेवा सिमरन दे विच रत्ती हुई समूह साध संगत जीओ, आप सब नू बंदी छोड़ दिवस दियां कुटानकोट मुबारकां। भगत नामदेव जी ने असां दे उपर उपकार कीता है और जिस दे राही उन्होंने असां नू समझाउण दा जतन कीता है कि भाई जिहड़े रब दे प्यारे ने बंदगी करन वालियां रूहां ने, अगर सानू उन्हां दे दीदार प्राप्त हो जाण, मिलाप प्राप्त हो जावे, ते असीं उन्हां दीआं पाईआं होईआं पैड़ां ते चलदे आं, जां जो साडे मार्गदर्शन बन के चलदे ने, तिन्हां दे अपनाए होए पंध दे पांधी बणदे आं, असीं स्वै मंजिल तक पहुँच सकदे आं। क्योंकि बहुतात विच इस तरह हुंदा है, जदों असीं किसी अपने भैण भाई जां रिश्तेदार नूं कहिंदे आं कि आओ भाई गुरु घर चलीए, तो उहदे विच सारियां दे वल्लों हुंगारा इस तरह दा नहीं मिलदा कि असीं वी नाल चलदे हाँ। बहुते तां ही कहिंदे ने खलो जो चलदे हाँ, कल नूं चलांगे, परसों चलांगे, वह साडे रस्ते दे विच इक रुकावट खड़ी कर दिंदे आ। कई तां इत्थों तक भी कड़वे बोल बोल देंदे, अखे 900 चूहा खा के बिल्ली हज नूं चली, हुण इहनूं गुरद्वारे का चेता आ गया, हुण इहनूं धर्म स्थान का चेता आ गया। हुण दूसरे पासे उह ने जिन्हां दे नाल असीं गल करदे हां कि भाई गुरु घर नूं जाण दा इरादा बणिआ है, तो कह लगे मन तो मेरा भी करता है, चल भाई आप दोवें इकट्ठे ही चलते हैं, दोवें जाके आप गुरु दियां खुशियां लैने। और गुरु का सिख अरदास दे विच ये बेनती भी करता है कि सही प्यारे मेल जिन्हां मिलिया तेरा नाम चेत आवे, जिन्हां नूं मिलन दे नाल हे वाहिगुरु तेरा नाम चेते विच आ जावे, तेरे दर्शन तेरे उपदेश प्राप्त करन दी मन दे अंदर भुख लग जावे, खिच पै जावे, बल्कि सानू उन्हां दे नाल सांझ ना करवाई जिहड़े सानू तेरे प्यार और तेरे दीदारां तो विहूणियां कर देंदे होण। जिवें शब्द दियां रहाउ वालियां पावन पंक्तियां ने, जो ना भजंते नारायणा तिनका मैं ना करूं दर्शना रहाउ। जिहड़े जीव प्रभु प्यारे की इबादत नहीं करते, जो भजन बंदगी विच नहीं लगे हुए, बल्कि विशियां विकारां दे विच गलतान होए पए ने, भाई मैं उन्हां दे नाल सांझ मेल जोल करन वास्ते तैयार नहीं हाँ। हाँ इन्ना जरूर है
ਜੇ ਮਿਲੇ ਗੁਰ ਸਿੱਖੜਾ ਤਿਸ ਨਿਵਨਿਵ ਲਾਗੋਂ ਪਾਏ ਜੀਓ। ਅਗਰ ਕੋਈ ਮੈਨੂੰ ਗੁਰੂ ਦਾ ਸਿੱਖ ਮਿਲ ਪਵੇ ਤੇ ਮੈਂ ਨਿਉਂ ਨਿਉਂ ਕੇ ਉਸਦੇ ਚਰਨੇ ਲੱਗਾ, ਕਿਉਂਕਿ ਉਹ ਗੁਰੂ ਦੇ ਕੋਲੋਂ ਆਇਆ ਹੈ, ਗੁਰੂ ਦੀ ਗੱਲ ਕਰਦਾ ਹੈ, ਉਹ ਸੱਚ ਦੀ ਗੱਲ ਕਰਦਾ ਹੈ। ਫਿਰ ਇੱਥੋਂ ਤੱਕ ਵੀ ਮੇਰੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਕੋਈ ਜਨ ਹਰ ਸਿਉਂ ਦੇਵੈ ਜੋਰ, ਚਰਨ ਗਹੋਂ ਬਕੋਂ ਸ਼ੁਭ ਰਸਨਾ ਦੀਜੈ ਪ੍ਰਾਨ ਅਕੋਰ। ਅਗਰ ਕੋਈ ਮੈਨੂੰ ਰੱਬੀ ਇਬਾਦਤ ਕਰਨ ਵਾਲਾ, ਸੇਵਾ ਸਿਮਰਨ ਦੇ ਵਿੱਚ ਰੱਤਿਆ ਹੋਇਆ ਵਡਭਾਗੀ ਪੁਰਖ ਮਿਲ ਪਵੇ, ਗੁਰਸਿੱਖ ਮਿਲ ਪਵੇ, ਤੇ ਮੈਂ ਅਦਬ ਸਤਿਕਾਰ ਦੇ ਸਹਿਤ ਉਸਦੇ ਚਰਨ ਪਕੜ ਲਵਾਂ ਔਰ ਆਪਣੀ ਜੇਬਾਂ ਦੇ ਨਾਲ ਉਸਦੀ ਵੀ ਵਡਿਆਈ ਕਰਾਂ ਕਿ ਭਾਈ ਤੂੰ ਭਲਾ ਕੀਤਾ ਹੈ, ਮੈਨੂੰ ਗੁਰੂ ਦੇ ਲੜ ਲਾਇਆ ਹੈ, ਮੈਨੂੰ ਤੂੰ ਗੁਰਬਾਣੀ ਪੜ੍ਹਨ ਦੀ ਪ੍ਰੇਰਨਾ ਦਿੱਤੀ ਹੈ, ਤੂੰ ਮੈਨੂੰ ਅੰਮ੍ਰਿਤ ਪਾਨ ਕਰਨ ਦੀ ਪ੍ਰੇਰਨਾ ਦਿੱਤੀ ਹੈ। ਅਗਰ ਤੂੰ ਪ੍ਰੇਰਨਾ ਨਾ ਦਿੰਦਾ ਤਾਂ ਸ਼ਾਇਦ ਮੈਂ ਬਾਣੀ ਅਤੇ ਬਾਣੇ ਦੋਹਾਂ ਤੋਂ ਵਿਹੂਣਾ ਰਹਿ ਜਾਣਾ ਸੀ। ਚਰਨ ਗਾਹੋਂ ਬੱਕੋਂ ਸ਼ੁਭ ਰਸਨਾ ਦੀਜੇ ਪ੍ਰਾਨ ਅਕੋਰ। ਇੱਥੋਂ ਤੱਕ ਕਿ ਮੈਂ ਆਪਣੇ ਜਿਹੜੇ ਪ੍ਰਾਣ ਨੇ, ਸਵਾਸ ਨੇ, ਇਹ ਵੀ ਉਹਦੇ ਅੱਗੇ ਭੇਟ ਕਰ ਦੇਵਾਂ। ਤੈ ਸਾਹਿਬ ਕੀ ਬਾਤ ਜੇ ਆਖੇ ਕਹੋ ਨਾਨਕ ਕਿਆ ਦੀਜਾ ਹੈ, ਸੀਸ ਵੱਡੇ ਕਰ ਬੈਸਣ ਦੀਜੇ ਵਿਣ ਸਿਰ ਸੇਵ ਕਰੀਜੈ। ਪਰੰਤੂ ਜਿਹੜੇ ਪਰਮੇਸ਼ਰ ਦਾ ਨਾਮ ਨਹੀਂ ਜਪਦੇ, ਮੈਂ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਵੀ ਤਿਆਰ ਨਹੀਂ, ਉਹਨਾਂ ਦੇ ਨਾਲ ਮੇਲ ਜੋਲ ਰੱਖਣ ਵਾਸਤੇ ਵੀ ਤਿਆਰ ਨਹੀਂ, ਕਿਉਂਕਿ ਉਹ ਮੈਨੂੰ ਢਹਿੰਦੀ ਕਲਾ ਨੂੰ ਜਿਹੜੇ ਅਪਣਾਉਣ ਵਾਲੇ ਪਾਸੇ ਨੂੰ ਪ੍ਰੇਰਨ ਗਿਆ। ਹੁਣ ਦੂਸਰੇ ਪਾਸੇ ਐਸੇ ਰੱਬੀ ਰੰਗ ਵਿੱਚ ਰੰਗੇ ਹੋਏ ਨੇ ਜਿਨ੍ਹਾਂ ਨੂੰ ਵਾਹਿਗੁਰੂ ਅਕਾਲ ਪੁਰਖ ਨੇ ਧੁਰਤੋਂ ਹੀ, ਦੇਖੋ ਉਸਨੇ ਜੋਤ ਤਾਂ ਆਪਣੇ ਸਾਰਿਆਂ ਦੇ ਅੰਦਰ ਹੀ ਟਿਕਾਈ ਹੋਈ ਹੈ, ਕੋਈ ਸ਼ੱਕ ਨਹੀਂ ਹੈ। ਇਕੱਲੇ ਮਨੁੱਖਾਂ ਦੇ ਵਿੱਚ ਹੀ ਨਹੀਂ, ਪਸ਼ੂ ਪੰਛੀ ਜੀਵ ਜੰਤੂ ਬਨਸਪਤੀ ਹਰੇਕ ਦੇ ਅੰਦਰ ਉਸਨੇ ਜੋਤ ਆਪਣੀ ਟਿਕਾਈ ਹੋਈ। ਅਸੀਂ ਪੜ੍ਹਦੇ ਵੀ ਹੈ ਕਿ ਸਭ ਮੈਂ ਜੋਤ, ਜੋਤ ਹੈ ਸੋਏ। ਜਿਵੇਂ ਕਿਸੇ ਕਲਾਸ ਦੇ ਵਿੱਚ ਅਧਿਆਪਕ ਜਿਹੜਾ ਇੱਕ ਇੰਟੈਲੀਜੈਂਟ ਬੱਚੇ ਨੂੰ ਮੋਨੀਟਰ ਬਣਾ ਦਿੰਦਾ ਹੈ ਕਿ ਭਾਈ ਤੂੰ ਇਸ ਤਰ੍ਹਾਂ ਕਰ, ਜਦੋਂ ਮੈਂ ਨਾ ਵੀ ਕਲਾਸ ਵਿੱਚ ਹੋਵਾਂ ਅਤੇ ਤੂੰ ਇਹ ਜਿਹੜਾ ਬੱਚਿਆਂ ਨੂੰ ਕੰਮ ਦਿੱਤਾ ਹੋਇਆ ਇਹ ਕਰਵਾ ਦੇਣਾ, ਫਿਰ ਉਹ ਕਹਿ ਵੀ ਦਿੰਦੇ ਇਹਨਾਂ ਨੂੰ ਪੁੱਛ ਲਿਓ। ਉਹ ਫਿਰ ਉਹ ਆਪਣੀਆਂ ਜ਼ਿੰਮੇਵਾਰੀਆਂ ਨੂੰ ਬਖੂਬੀ ਨਿਭਾਉਂਦਾ ਵੀ ਹੈ ਕਿ ਮੇਰੇ ਅਧਿਆਪਕ ਨੇ ਮੇਰੀ ਇਹ ਡਿਊਟੀ ਲਾਈ ਹੋਈ ਹੈ। ਇਸੇ ਤਰ੍ਹਾਂ ਅਸੀਂ ਸਾਰੇ ਦੇ ਸਾਰੇ ਸਿਖਿਆਰਥੀ ਹਾਂ, ਸਿੱਖਿਆ ਲੈਣ ਵਾਲੇ ਸਟੂਡੈਂਟ, ਸਿੱਖੀ ਸਿੱਖਿਆ ਗੁਰ ਵਿਚਾਰ। ਅਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸਾਨੂੰ ਨਾਮ ਹੀ ਸਿੱਖ ਦਾ ਹੀ ਦਿੱਤਾ ਹੈ। ਠੀਕ ਹੈ, ਅੱਜ ਅਸੀਂ ਸਿੱਖ ਅਖਵਾ ਕੇ ਖੁਸ਼ ਨਹੀਂ ਹੈ, ਅੱਜ ਅਸੀਂ ਪ੍ਰੇਮੀ ਅਖਵਾ ਕੇ ਖੁਸ਼ ਹਾਂ, ਸਿੱਖ ਅਖਵਾ ਕੇ ਖੁਸ਼ ਨਹੀਂ। ਤੁਸੀਂ ਦੇਖਿਆ ਹੋਣਾ ਜਿਹੜਾ ਗੁਰੂ ਘਰ 'ਚ ਸੇਵਾ ਕਰੇ ਨਾ, ਇਹੀ ਕਹਿੰਦਾ ਹੁੰਦਾ ਜੀ ਪ੍ਰੇਮੀ ਇੰਝ ਕਹਿੰਦੇ ਆ ਜੀ, ਪ੍ਰੇਮੀਆਂ ਦੀ ਆਹ ਵਿਚਾਰ ਹੈ, ਜੇ ਅਸੀਂ ਇਹ ਕਹਿ ਦਈਏ ਸਿੱਖ ਇੰਝ ਕਹਿੰਦੇ ਨੇ, ਗੁਰੂ ਦੀ ਸੰਗਤ ਇੰਝ ਕਹਿੰਦੀ ਹੈ। ਕਿਉਂਕਿ ਸਿੱਖ ਬਣਨਾ ਬੜਾ ਔਖਾ ਹੈ, ਅਸੀਂ ਸਿੱਖ ਬਣਨ ਵਾਸਤੇ ਤਿਆਰ ਨਹੀਂ। ਇਸ ਵਾਸਤੇ ਅਸੀਂ ਇਹ ਸ਼ਬਦ ਲੈ ਲਿਆ ਪ੍ਰੇਮੀ ਸ਼ਬਦ, ਇਹ ਨਹੀਂ ਪਤਾ ਕਿ ਸਾਡਾ ਪ੍ਰੇਮ ਹੈ ਕਿਹਦੇ ਨਾਲ ਹੈ। ਬੜਾ ਪਿਆਰਾ ਸ਼ਬਦ ਸੀ ਸਿੱਖ, ਸਿੱਖੀ ਵਿਚਾਰਧਾਰਾ ਨੂੰ ਅਪਣਾਉਣਾ। ਹੁਣ ਜਿਸ ਨੇ ਇਸ ਵਿਚਾਰਧਾਰਾ ਨੂੰ ਅਪਣਾਉਣਾ ਸੀ, ਵਾਹਿਗੁਰੂ ਅਕਾਲ ਪੁਰਖ ਜੀ ਨੇ ਆਪਣੇ ਸੁਨੇਹੰਕਾਰ, ਆਪਣੇ ਨਵਾਜੇ ਹੋਏ ਗੁਰੂ ਪੀਰ ਮੈਸੰਜਰ ਜਿਹੜੇ ਸੀ, ਉਹ ਇਸ ਮਾਤ ਲੋਕ ਅਤੇ ਸੰਸਾਰ ਨੂੰ ਸਿੱਧੇ ਰਹਿ ਪਾਉਣ ਵਾਸਤੇ ਭੇਜੇ, ਤਾਂ ਕਿ ਚਿਰੰਕਾਲ ਤੋਂ ਪਿਆ ਹੋਇਆ ਵਿਛੋੜਾ ਜੋ ਜੀਵਾਤਮਾ ਦਾ ਹੈ, ਇਹ ਪਰਮਾਤਮਾ ਨਾਲ ਮਿਲ ਕੇ ਦੂਰ ਹੋ ਜਾਵੇ। ਹੁਣ ਉਹ ਉਹਨਾਂ ਲੋਕਾਂ ਕੋਲ ਵੀ ਜਾਂਦੇ ਨੇ, ਜਦੋਂ ਅਸੀਂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਇਤਿਹਾਸ ਪੜ੍ਹਦੇ ਹਾਂ, ਗੁਰ ਇਤਿਹਾਸ ਪੜ੍ਹਦੇ ਹਾਂ, ਅਤੇ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜ਼ਿਆਦਾਤਰ ਵਿਗੜੇ ਹੋਏ ਲੋਕਾਂ ਵਿੱਚ ਜਾਂਦੇ ਨੇ, ਜਿਹੜੇ ਪ੍ਰਭੂ ਪਿਆਰੇ ਦੇ ਪ੍ਰੇਮ ਤੋਂ ਵੀ ਵਿਹੂਣੇ ਨੇ, ਜਿਨ੍ਹਾਂ ਨੇ ਸੰਸਾਰ ਸਮਾਜ ਦੇ ਵਿੱਚ ਨਫ਼ਰਤ ਫੈਲਾਈ ਹੋਈ ਹੈ, ਜਾਤ ਪਾਤ ਦੀ, ਵਰਨ ਵੰਡ ਦੀ, ਛੂਆਛੂਤ ਜਾਂ ਊਚ ਨੀਚ ਦੀ। ਐਸੇ ਭਟਕ ਚੁੱਕੇ ਲੋਕਾਂ ਨੂੰ ਜੋ ਤਰ੍ਹਾਂ ਤਰ੍ਹਾਂ ਦੇ ਕਰਮ ਕਾਂਡਾਂ ਦੇ ਵਿੱਚ ਗਲਤਾਨ ਹੋਏ ਨੇ, ਉਹਨਾਂ ਨੂੰ ਸਹੀ ਰਸਤੇ 'ਤੇ ਲਿਆਉਣ ਦੇ ਵਾਸਤੇ ਉੱਥੋਂ ਤੱਕ ਵੀ ਪਹੁੰਚ ਕਰਦੇ ਨੇ। ਕਿਉਂਕਿ ਹਨੇਰੇ ਦਾ ਦੀਵੇ ਦੇ ਉੱਪਰ ਕੋਈ ਅਸਰ ਨਹੀਂ ਹੁੰਦਾ, ਉਹ ਸਗੋਂ ਹਨੇਰੇ ਨੂੰ ਦੂਰ ਹੀ ਕਰਦਾ ਹੈ। ਔਰ ਜਿਸ ਵੇਲੇ ਸੂਰਜ ਚੜ੍ਹ ਪੈਂਦਾ ਹੈ
ਤੇ ਕੇਵਲ ਹਨੇਰਾ ਹੀ ਦੂਰ ਨਹੀਂ ਹੁੰਦਾ, ਜਿਹੜੇ ਰਾਤ ਨੂੰ ਟਿਮ ਟਮਾਉਂਦੇ ਤਾਰੇ ਨੇ ਜਾਂ ਚੰਦਰਮਾ ਨੇ, ਭਾਵੇਂ ਹੁੰਦੇ ਤੇ ਹੈਣ ਆਕਾਸ਼ ਦੇ ਵਿੱਚ, ਪਰ ਉਹਨਾਂ ਦੀ ਰੋਸ਼ਨੀ ਵੀ ਮੱਧਮ ਪੈ ਜਾਂਦੀ ਹੈ। ਕਦੇ ਕਦੇ ਐਸਾ ਸਮਾਂ ਬਣ ਜਾਂਦਾ ਜਦੋਂ ਮਨੁੱਖ ਪ੍ਰਭੂ ਪਿਆਰੇ ਦੀ ਕੀਰਤੀ ਤੋਂ ਵਿਹੂਣਾ ਹੋ ਜਾਂਦਾ, ਤਰ੍ਹਾਂ ਤਰ੍ਹਾਂ ਦੇ ਨਸ਼ਿਆਂ ਵਿਕਾਰਾਂ ਦੇ ਵਿੱਚ ਗਲਤਾਨ ਹੋ ਜਾਂਦਾ, ਐਸ਼ੋ ਇਸ਼ਰਤ ਵਿੱਚ ਲੱਗਿਆ ਹੋਇਆ ਬਹੁਤ ਸਾਰੇ ਧਾੜਵੀਆਂ ਦਾ ਅੰਦਰੂਨੀ ਵੀ ਔਰ ਬਾਹਰੀ ਵੀ ਸ਼ਿਕਾਰ ਹੋ ਜਾਂਦਾ। ਸੋ ਅੱਜ ਸਮੁੱਚਾ ਸਿੱਖ ਜਗਤ ਜਿਹੜਾ ਹੈ ਉਹ ਬੰਦੀ ਛੋੜ ਦਿਵਸ ਮਨਾ ਰਿਹਾ ਹੈ। ਮੈਂ ਇੱਥੇ ਇੱਕ ਬੇਨਤੀ ਹੁਣ ਕਰ ਦੇਵਾਂ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਅਹਿਮਦਾਬਾਦ ਦੇ ਅੰਦਰ ਦੋ ਵਾਰ ਜਾਂਦੇ ਨੇ। ਪਹਿਲੀ ਵਾਰ ਜਦੋਂ ਭਾਈ ਲਾਲੋ ਜੀ ਦੇ ਬੂਹੇ 'ਤੇ ਜਾ ਕੇ ਆਪਣਾ ਪਿਆਰ ਆਪਣਾ ਦਿਦਾਰ ਦੇ ਕੇ ਨਿਵਾਜਦੇ ਨੇ, ਔਰ ਉਸ ਵੇਲੇ ਦੇ ਹਾਲਾਤਾਂ ਨੂੰ ਦੇਖਦੇ ਨੇ ਕਿ ਕਿਸ ਤਰ੍ਹਾਂ ਲੋਕ ਐਸ਼ੋ ਇਸ਼ਰਤ ਦੇ ਵਿੱਚ ਲੱਗੇ ਹੋਏ, ਨਸ਼ਿਆਂ ਵਿਕਾਰਾਂ ਦੇ ਵਿੱਚ ਗਲਤਾਨ ਹੋਏ, ਆਪਣੀਆਂ ਮਨ ਮਰਜ਼ੀਆਂ ਕਰਦੇ ਹੋਏ ਪਰਮੇਸ਼ੁਰ ਦੀ ਇਬਾਦਤ ਤੋਂ ਵਿਹੂਣੇ ਹੋ ਚੁੱਕੇ ਨੇ। ਔਰ ਦੂਸਰੀ ਵੱਲ ਜਦੋਂ ਬਾਬਰ ਹਮਲਾ ਕਰਦਾ ਹੈ, ਬਾਬਰ ਨੇ ਜਿਸ ਵੇਲੇ ਹਮਲਾ ਕੀਤਾ ਕੁਝ ਕੁ ਸਿਪਾਹੀਆਂ ਨੂੰ ਨਾਲ ਲੈ ਕੇ, ਅਤੇ ਸੁਭਾਵਿਕ ਸੀ ਸਾਡੇ ਇਸ ਦੇਸ਼ ਦੇ ਅੰਦਰ ਇੱਕ ਕਲਚਰ ਬਣ ਚੁੱਕਿਆ ਹੈ ਅੰਧ ਵਿਸ਼ਵਾਸਤਾ ਦਾ। ਮੈਂ ਹੈਰਾਨ ਹੁੰਦਾ ਹੈ, ਸਾਡੇ 'ਤੇ ਇੱਕ ਕ੍ਰਿਕਟ ਦਾ ਮੈਚ ਹੋਵੇ ਨਾ ਅਤੇ ਅਸੀਂ ਹੋਰ ਨਹੀਂ ਕੁਝ ਅਤੇ ਮੰਤਰ ਜਾਪ ਕਰਨੇ ਸ਼ੁਰੂ ਕਰ ਦਿੰਦੇ, ਹਵਨ ਕਰਨੇ ਸ਼ੁਰੂ ਕਰ ਦਿੰਦੇ, ਅਤੇ ਜੇ ਸਾਡੇ ਮੰਤਰ ਜਾਪ ਦੇ ਨਾਲ ਹਵਨ ਕਰਨ ਦੇ ਨਾਲ ਹੀ ਸਾਡੇ ਦੇਸ਼ ਦੀ ਟੀਮ ਨੇ ਜਿੱਤਣਾ ਹੈ ਤਾਂ ਫਿਰ ਸਾਨੂੰ ਉਹਨਾਂ ਨੂੰ ਪ੍ਰੈਕਟਿਸ ਕਰਾਉਣ ਦੀ ਕੀ ਲੋੜ ਹੈ, ਫਿਰ ਉਹਨਾਂ ਨੂੰ ਖਿਡਾਉਣ ਦੀ ਕੀ ਲੋੜ ਹੈ, ਵੈਸੇ ਹੀ ਅਸੀਂ ਗੇਮ ਜਿੱਤ ਲਿਆ ਕਰੀਏ। ਔਰ ਇਸੇ ਤਰ੍ਹਾਂ ਜਦੋਂ ਬਾਬਰ ਨੇ ਹਮਲਾ ਕੀਤਾ ਅਤੇ ਅਹਿਮਦਾਬਾਦ ਦੇ ਲੋਕ ਜਿਹੜੇ ਪਠਾਣ ਸਨ ਉਹਨਾਂ ਲੋਕਾਂ ਨੇ ਆਲੇ ਦੁਆਲੇ ਤੋਂ ਜਿਹੜੇ ਕਾਜੀ ਮੁਲਾਣੇ ਜਿਹੜੇ ਸਨ ਇਹਨਾਂ ਸਾਰਿਆਂ ਨੂੰ ਬੁਲਾ ਲਿਆ ਜਾਂ ਵੱਖ ਵੱਖ ਧਰਮਾਂ ਦੇ ਨਾਲ ਸੰਬੰਧਿਤ ਪੁਜਾਰੀ ਵਰਗ ਨੂੰ ਸੱਦ ਲਿਆ ਅਤੇ ਉਹਨਾਂ ਨੂੰ ਮੰਤਰ ਜਾਪ ਕਰਨ ਵਾਸਤੇ ਡਾਹ ਦਿੱਤਾ। ਇਹ ਮੰਤਰ ਜਪਦੇ ਰਹੇ ਅਤੇ ਬਾਬਰ ਦੀ ਫੌਜ ਇਹਨਾਂ ਨੂੰ ਲੁੱਟਦੀ ਰਹੀ ਅਤੇ ਕੁੱਟਦੀ ਰਹੀ। ਅੱਜ ਵੀ ਅਸੀਂ ਦੇਖਦੇ ਹਾਂ ਜੇ ਮੰਤਰ ਜਾਪ ਕਰਨ ਦੇ ਨਾਲ ਕਿਸੇ ਦੀ ਸੋਚ ਬਦਲ ਜਾਂਦੀ ਹੋਵੇ ਤਾਂ ਫਿਰ ਸਾਨੂੰ ਗੁਆਂਢੀ ਮੁਲਕਾਂ ਦੀ ਹੱਦ ਦੇ ਉੱਪਰ ਤਾਰ ਲਾਉਣ ਦੀ ਲੋੜ ਨਹੀਂ ਹੈ, ਫਿਰ ਸਾਨੂੰ ਆਰਮੀ ਭਰਤੀ ਕਰਨ ਦੀ ਲੋੜ ਨਹੀਂ ਹੈ। ਪਰਮੇਸ਼ੁਰ ਦਾ ਨਾਮ ਜਪਣ ਦੇ ਨਾਲ ਸਾਨੂੰ ਆਤਮਕ ਸੋਝ ਬੁੱਝ ਦੀ ਪ੍ਰਾਪਤੀ ਹੁੰਦੀ ਹੈ, ਸਾਨੂੰ ਇਨਸਾਨੀ ਗੁਣਾਂ ਦਾ ਪਤਾ ਲੱਗਦਾ, ਸਤ ਸੰਤੋਖ ਦਇਆ ਧਰਮ ਧੀਰਜ ਵਰਗੇ ਸ਼ੁਭ ਗੁਣ ਸਾਡੇ ਹਿਰਦੇ ਅੰਦਰ ਟਿਕਦੇ ਨੇ। ਔਰ ਜਿਸਮਾਨੀ ਤੌਰ 'ਤੇ ਪਣਪੇ ਹੋਏ ਦੁਸ਼ਮਣਾਂ ਨੂੰ ਜ਼ੁਲਮ ਕਰਨ ਤੋਂ ਵਰਜਣ ਦੇ ਵਾਸਤੇ ਸਾਨੂੰ ਸ਼ਸਤਰ ਚੁੱਕਣ ਦੀ ਲੋੜ ਪੈਂਦੀ ਹੈ। ਮੇਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਦੋ ਤਲਵਾਰਾਂ ਪਹਿਨੀਆਂ, ਗਿਆਨ ਖੜਗ ਅਤੇ ਲੋਹ ਖੜਗ, ਜਿਹਦੇ ਨਾਲ ਸਾਡੇ ਅੰਦਰੂਨੀ ਅਤੇ ਬਹਿਰੂਨੀ ਪਣਪਦੇ ਹੋਏ ਦੁਸ਼ਮਣਾਂ ਦਾ ਖਾਤਮਾ ਹੋ ਜਾਵੇ, ਕਿਸੇ ਮਜ਼ਲੂਮ ਦੀ ਰੱਖਿਆ ਕੀਤੀ ਜਾਵੇ, ਜ਼ਾਲਮ ਨੂੰ ਜ਼ੁਲਮ ਕਰਨ ਤੋਂ ਵਰਜਿਆ ਜਾਵੇ। ਸੋ ਖੈਰ ਗੱਲ ਲਮੇਰੀ ਨਾ ਹੋਵੇ, ਬਾਬਰ ਨੇ ਰੱਜ ਕੇ ਲੁੱਟਿਆ ਵੀ ਅਤੇ ਕੁੱਟਿਆ ਵੀ, ਬਹੁਤ ਸਾਰਾ ਅੱਤਿਆਚਾਰ ਕੀਤਾ, ਮਾਰ ਮੁਕਾਏ, ਅਤੇ ਜਿਹੜੇ ਲੋਕ ਬਚ ਗਏ ਚਾਹੇ ਉਹ ਪੁਰਖ ਨੇ ਅਤੇ ਚਾਹੇ ਉਹ ਇਸਤਰੀਆਂ ਨੇ, ਉਹਨਾਂ ਨੂੰ ਬੰਦੀ ਬਣਾ ਲਿਆ। ਜਦੋਂ ਬੰਦੀ ਬਣਾ ਲਿਆ ਤਾਂ ਸਿਆਲਕੋਟ ਅਤੇ ਰਾਵੀ ਦਰਿਆ ਦੇ ਵਿਚਕਾਰ ਇੱਕ ਪਿੰਡ ਆਉਂਦਾ, ਉਸ ਪਿੰਡ ਦਾ ਨਾਂ ਹੈ ਅਵਾਣ। ਇਸ ਪਿੰਡ ਦੇ ਵਿੱਚ ਉਹਨਾਂ ਸਾਰੇ ਬੰਦੀਆਂ ਨੂੰ ਆਪਣੀ ਕੈਦ ਗ੍ਰਹਿ ਦੇ ਅੰਦਰ ਰੱਖ ਲਿਆ, ਫਿਰ ਉਹਨਾਂ ਨੂੰ ਦੇ ਦਿੱਤਾ ਪੀਸਣਾ ਪੀਣ ਵਾਸਤੇ, ਬਲਕਿ ਜਿਹੜੀ ਫੌਜ ਹੁੰਦੀ ਸੀ ਉਹਨਾਂ ਦਾ ਜਿਹੜਾ ਰੋਟੀ ਪਾਣੀ ਤਿਆਰ ਹੁੰਦਾ ਸੀ ਉਹ ਆਟਾ ਪੀਣ ਦੀ ਜਿਹੜੀ ਸੇਵਾ ਸੀ ਉਹ ਇੱਕ ਜ਼ੁਲਮ ਰੂਪ ਦੇ ਵਿੱਚ ਕੈਦੀਆਂ ਦੇ ਕੋਲੋਂ ਲਈ ਜਾਂਦੀ ਸੀ ਕਿ ਤੁਸੀਂ ਇੰਨਾ ਆਟਾ ਪੀਣਾ ਹੀ ਪੀਣਾ ਹੈ। ਇੱਕ ਲੋਕ ਕੁੱਟੇ ਹੋਏ ਨੇ, ਥੱਕੇ ਹੋਏ ਨੇ, ਭੁੱਖ ਦੇ ਮਾਰੇ ਹੋਏ ਨੇ, ਉਹ ਚੱਕੀਆਂ ਗੇੜਦੇ ਤਾਂ ਸਨ ਪਰ ਰੋਂਦੇ ਕਰਲਾਉਂਦੇ ਹੋਏ। ਇਸੇ ਸਮੇਂ ਮਿਹਰਾਂ ਦੇ ਸਾਗਰ ਜਿਵੇਂ ਅਸੀਂ ਪੜ੍ਹਦੇ, ਜਗਤ ਜਲੰਧਾ ਰੱਖ ਲੈ ਆਪਣੀ ਕਿਰਪਾ ਧਾਰ, ਜਿੱਤ ਦੁਆਰੇ ਉੱਭਰੇ ਤਿੱਤੇ ਲਿਹੋ ਉਭਾਰ।
साहिब श्री गुरु नानक साहिब महाराज ते भाई मरदाना जी भी उत्थे पहुंच जांदे ने। और उस समय भाई मरदाना जी की छेड़ी हुई रबाब की तार की सेज के उपर मेरे सतगुरां के हिरदे अंदर होया प्रकाश, जिसनों शब्दी जामा पहना के सतगुरु जी प्रभु प्यारे की जिथे इबादत करते हैं उत्थे उस जुल्म का जिक्र भी करते हैं, बल्कि जाबर ते जुल्म के विरुद्ध हा का नारा मारते हैं गुरु नानक साहब महाराज। जे सकता सकते कौ मारे ता मन रोस न होई। गुरु नानक साहब की रसना तो निकले हुए मिठे प्यार भरे बोल जदों हिरदे नूं ठंड पाउंदे ने, हुण उह कैदी चक्कियां ते गेड़ रहे ने, परंतु सुरत उन्हां दी गुरु दे शब्द नाल जुड़ी हुई है। हुण कोई रोना धोना नहीं है, हुण उस मालक दे हुक्म दे विच ने। असीं पढ़दे हां कि गुरु नानक साहब महाराज जी नूं वी चक्की चलाउणी पई, पर इंज प्रतीत हो रहा सी कि चक्कियां जिहड़ियां हन उह अपने आप ही चल रहियां ने, क्योंकि सुरत शब्द नाल जुड़ी हुई है। जिवें असीं कहिंदे हां हथ कार वल ते चित करतार वल। बाबर नूं पता चलिया कि एक ऐसी रूह आई है जिस दी रसना तो अमृत बरस रहा है, तो बाबर भी चल के आउंदा है और उन्हां बचना नूं सुन के अमृत रस भरपूर शब्दां नूं सुन के बाबर भी आण के गुरु नानक साहब के हजूर सजदा करता है। और फिर सतगुरु सच्चे पातशाह जी दे कोलों उपदेश मंगदा है, तो मेरे पातशाह कहिंदे बाबर तू जुल्म कीता है और इस जुल्म दे विच इस अत्याचार दे विच जिहड़े मारे गए वह मर गए, पर जिहड़े बचे तू उन्हां नूं बंदी बना लिया। चंगी गल है तू इन्हां बंदियां नूं रिहा कर दे ते जो इन्हां दे कोलों तू लुट्टिया है वह इन्हां नूं वापस कर दे। बाबर ने गुरु नानक साहब महाराज जी दे हुक्म नूं सत करके मन्निया सी, क्योंकि एक पासे बादशाह सी और दूसरे पासे दीन दुनिया का पातशाह सी। एक पासे दुनियावी सरकार का हाकम सी, दूजे पासे आप सच्ची सरकार सी। बाबर ने उन्हां कैदियों नूं रिहा कर दिता और जो जो उन्हां दे कोलों कुछ लुटिया सी वापस कर दिता। इस वास्ते साहिब श्री गुरु नानक साहिब महाराज बन गए दाता बंदी छोड़। और इसे ही गुरु नानक साहिब महाराज जी की आत्मक जोत जिस वेले छेवें जामे दे विच विचरदी है, असी इतिहास विच पढ़ते हाँ मीरी पीरी दे मालक साहिब श्री गुरु हरगोबिंद साहिब महाराज जी ने जिस वेले अपने गुरु पिता श्री गुरु अर्जुन देव महाराज जी की शहादत तो बाद मीरी पीरी दियां तलवारां पहनियां और सन 1609 दे विच किसी राज नहीं हाथ लगायो बुढ़े औ गुरदास बनायो, जदों श्री अकाल तख्त साहब जी का मुढ़ला थड़ा बनाया गुरु हरगोबिंद साहब महाराज बाबा बुढ़ा साहब जी और भाई साहब भाई गुरदास जी दे मुकद्दस हत्थां दे नाल ये थड़ा तैयार होया सी और जिसका नाम रखिया सी श्री अकाल तख्त, क्योंकि दुनियावी तख्त जड़े ने ये बहुती देर टिकते नहीं है, देश दियां वंडां हुंदियां जांदियां ने। और को हर समान नहीं राजा ये भूपत सब दिवस चार के झूठे करत दिवाजा, एक ऐसा तख्त बना दिता जिहदा नाम धरिया सी अकाल तख्त, जिहदे उपर समय का कोई प्रभाव नहीं है। भावें कि हुण तक तकरीबन 10 वार अटैक भी किया गया है हुकूमतां दे वल्लों, पर श्री अकाल तख्त साहब जी की आन शान अज भी बरकरार है। अज भी उस समुचे सिख जगत वास्ते मार्गदर्शन का कार्य करता है। और ऐसियां गल्लां जदों जहांगीर बादशाह दे कोल गईयां कि श्री हरगोबिंद साहब जी ने अकाल तख्त साहब की सिरजना कर दिती है, लोहगढ़ का किला बना दिता है, और बड़े ढाचे दे नाल वैसे गुरु कभी ठगिया नहीं जाता, जे गुरु ही ठगिया गया तो फिर सिख का की बनेगा। अपनी वलों उसने एक चलाकी खेडी सी और बड़े वधिया ढंग दे नाल गुरु हरगोबिंद साहब महाराज जी नूं बुलाया जाता है,
दीवान चंदू दियां गल्लां विच आ के दीवान चंदू उही नीच है जिसने गुरु अर्जुन देव महाराज जी नूं असह ते अकह तसीहे दे के शहीद करवाया सी। उहदियां गल्लां विच आया होया और उहदे द्वारा एक प्रेरे हुए नजूमीए दे द्वारा दसण दे मुताबक कि तुहाडे उपर साड़ सती चल रही है, कोई हरगोबिंद नाम की रूह जो रब्बी रंग विच रंगी होवे उह तुहाडे वास्ते भजन बंदगी करे ते तुहाडा भला हो सकता है। और राजे तकरीबन ही कन्ना दे कच्चे हुंदे ने, वैसे चापलूसी की कोई हद नहीं हुंदी, परंतु उन्हां दी वी करीज हुंदी है कि साडे चापलूसण वध तों वध होण। ते अज कल चापलूसियां करन वालियां दी वी कोई हद नहीं है, अगे तों अगे ने। असीं अज दी गल वी कर लईए। और उस समय दे विच गुरु हरगोबिंद साहिब महाराज जी नूं ग्वालियर दे किले अंदर भेजिया जांदा है, और जो सतगुरु सच्चे पातशाह जी दी घोड़सवार फौज आया, ये जो घोड़े ने उन्हां लई चंगा खाणा दाणा भी नहीं दिता जांदा, ये पता चलदा है। तो गुरु हरगोबिंद साहिब महाराज इस घोड़ियां दे तबेले की देख रेख करन दी जिम्मेवारी बाबा बुढ़ा साहिब जी नूं सौंपदे ने। जिस पासे मजनू दा टिल्ला, इस पासे वाले नूं जिहड़ी है उहनां घोड़ियां दी देख रेख लई बाबा बुढ़ा साहिब जी नूं भेजदे ने। परंतु जिस दिन तो आप किले दे अंदर अपने मुबारक चरण रखदे ने ते बंदी बनाए हुए, चाहे वह बाई धार दे हिंदू राजे होण जां वख वख रियासतां दे, वह गुरु हरगोबिंद साहिब महाराज जी दे जिस वेले दीदार करदे ने ते उदों ही उहनां नूं प्रतीत हो जांदा है कि हुण बहुता समा असीं इस कैदगृह दे विच नहीं रहांगे, एक दिन आवेगा सतगुरु साडे बंद खलासी कर देवेगा। गुरु हरगोबिंद साहिब महाराज जी सरकारी खजाने दे विचों आई हुई माया जां भेजे हुए भोजन नूं नहीं छकदे, नहीं वरतदे, ये सारा पहलों तो बनाए हुए बंदियां दे वास्ते वरत्या खर्चा जांदा है। गुरु के सिख किरत विरत करदे ने, उस किरत दे विचों गुरु हरगोबिंद साहिब जी भोजन छकते हैं। और हरिदास जी दरोगा, जो हरिदास जादव करके भी याद किया जाता है, वह भी गुरु हरगोबिंद साहिब महाराज जी के दर्शनों तो पहले दिन ही इन्ना प्रेरित हो गया सी, गुरु का सिख बन गया। दीवान चंदू ने कई बार कुछ जहरीला जामा भी पहनाउण दा यतन किया, परंतु हरिदास गुरु का बनिया होया सिख दीवान चंदू की हर एक चाल नूं जिहड़ा उह फेल करके रख देंदे ने। जिस वेले समा बनता है, जिवें असीं पढ़ते हाँ कि बाबा बुढ़ा साहिब जी श्री अमृतसर की मुकद्दस धरती तो सचखंड श्री हरिमंदर साहिब जी तो कुछ गुरु के प्यार वाले मुखी सिखां नूं नाल लेके संगतां नूं नाल लेके हाथ दे विच निशान साहिब का अर्थ हुंदा सुतंत्रता का प्रतीक, और मशाल, मशाल जो सानूं एक जागरूक होण का संदेश भी दिंदी है, जागृति के प्रतीक है। उत्थों हरजस करदिया होया जिन्हों असी चौंकी साहब कहने, और चौंकी साहब की मर्यादा गुरु अर्जुन देव महाराज जी तो आग्या लेके बाबा बुढ़ा जी और भाई साहब भाई गुरदास जी ने यह आरंभ की सी, ते अज भी सचखंड श्री हरिमंदर साहब जी दे विखे वख वख चौंकियां जिहड़ियां ने उह कढ़ियां जांदियां ने। चौंकी का अर्थ हुंदा सी उह भजन मंडली जो परिक्रमा करती हुई प्रभु प्यारे की कीर्ति गावे। और जिस वेले संगतां श्री अमृतसर तो चल के ग्वालियर नूं आउंदियां ने, गुरु दे दीदार नहीं हुंदे, वह किले दियां परिक्रमा करके और नमस्कार करके चलियां जांदियां ने। कुछ विद्वान कहिंदे ने कि हरिदास दरोगा कई बार मुखी सिखां नूं गुरु साहिब जी दे दर्शन करवा देंदे सन, क्योंकि दरोगे दे हाथ दे विच भी ताकत सी, पर गुरु का सिख बन गया। समां पैण ते जदों उन्हूं यह पता चलिया जहांगीर नूं कि हर पासे तो जिहड़ा है बगावती सुरां उठनियां शुरू हो गईयां है, मैं झूठ नूं बहुत ही देर जिहड़ा है वह नहीं वर सकता, एक दिन पाज उगड़ जाएगा। और इस समय दे विच साई मियाँ मीर दी मुरीद सी नूर जहां, जो जहांगीर दे नाल व्याही हुई सी, साल की अजे होया सी, और इन्हां सारिया ने मिल के जहांगीर नूं भी समझा दिता कि समा कोई आउण वाला बहुता वधिया नहीं, क्योंकि रब्बी रंग विच रंगियां होईयां रूहां नूं दुख देना कष्ट देना अपने वास्ते
बहुत समा पा के दुखदायक बनता है। जहांगीर ने गुरु हरगोबिंद साहब महाराज जी को किले के विचों रिहा करने के वास्ते अपने वजीर नूं भेजिया। वजीर खां, यह वजीर खां भी गुरु का सिख सी, क्योंकि इनू जलोदर रोग जदों हो गया सी, जल उधर पेट विच पानी भर जाना, तो उस समय सचखंड श्री हरिमंदर साहब के पावन सरोवर की खुदवाई चल रही सी। और ये जदों आया सी ते गुरु अर्जुन देव महाराज जी की बख्शिश दे सदका बाबा बुढ़ा साहब जी ने बड़ी जुगती दे नाल इहदे पेट के उपर मिट्टी की भरी हुई टोकरी रखी सी और इहदे पेट विचला पानी बाहर आ गया सी। ते गुरु की कृपा नाल ये तंदुरुस्त हो गया। फिर इन्हें एक सिख नूं पक्के तौर पर अपने नाल रख लिया सी, केवल तो केवल गुरबाणी सुनन वास्ते। और गुरु हरगोबिंद साहब जी के कोल सुनेहा लेके भी गुंच बेग ते वजीर खां ही आउंदे ने। और सतगुरु सच्चे पातशाह जी कहिंदे ठीक है असीं बाहर जावांगे, परंतु ये जिहड़े बंदी बनाए हुए ने इन्हां नूं भी साडे नाल भेजना पवेगा। वजीर खां ने आनाकानी कीती, माफ करना जहांगीर ने आनाकानी कीती, परंतु वजीर खां ये गल कह रहा है जेकर तुसीं गुरु हरगोबिंद साहिब महाराज जी नूं ग्वालियर के किले विच्चों बाहर निकालना चाहुंदे हो तो तुहानूं ये जड़े पहले बनाए हुए बंदी वह भी छड़ने पैणगे, ये गुरु का हुक्म है। तदों फिर जहांगीर ने एक अड़ौनी जिवें कह लईए अड़ौनी जी पाई सी कि चलो देखते हैं जिन्हें गुरु हरगोबिंद साहब जी का पल्ला पकड़ के बाहर निकल जाण उन्हें वह बाहर लेके जा सकते हैं। अपनी वालों एक शतर दिमागी वरती सी, परंतु गुरु नूं कौन छल सकता, जिवें आपां बेनती कीती जे गुरु ही ठगिया गया गुरु ही छलिया गया तो फिर सिख का की बनेगा। गुरु कदी छलिया नहीं जाता, गुरु कदी ठगिया नहीं जाता। अंतरजामी सतगुरु जी ने असी कई बार पढ़ते सुनते हैं कि 52 कलियां वाला चोला जिहड़ा सी तैयार करवाया और इन्हां बंदी बनाए हुए राजिआं नूं इस चोले दीआं कलियां पकड़ाइयां और किले तों बाहर लै आंदा। ये देख के हर पासे जड़ा सी एक खुशी की लहर उठ गई और हर एक कहन लग पिया धन गुरु धन गुरु धन गुरु की आवाज़ गूंजन लग पई। जिस दिन मेरे दाते बंदी छोड़ गुरु हरगोबिंद साहब महाराज जी ने इन बंदियों नूं रिहा करवाया उस दिन ही भाई हरिदास दरोगा अपनी हवेली दे विच गुरु हरगोबिंद साहब महाराज जी नूं मुबारक चरण पाउण वास्ते बेनती करता है। तो मेरे सतगुरु सच्चे पातशाह अपने सिख की भावना पूरियां करदिया तो इसकी हवेली में जाते हैं तो हरिदास दरोगा अपने घर के दीपमाला करता है, अपने घर के चानण करता है, रोशनाई करता है। रोशनाई करनी, प्रकाश करना, अपने अंदरली खुशी को याद करना सी। और उस तो बाद जहांगीर के नाल मिलाप होंदा है गुरु हरगोबिंद साहब जी का। दीवान चंदू जिहड़ा है उन्हों गुरु के हजूर पेश किया जाता है, बाबा बिधि चंद जी, भाई जेठा जी, भाई पैड़ा जी जो दीवान चंदू के नक् के नत्थ पा लेंगे ने गुरु के हुक्म दे विच कि इनू मरन भी नहीं देना और ये किए हुए जुल्मां दीआं सजावां भी देनिया। इस तरह गुरु के सिख जड़े हन वो कोई उसनों मुक्की मारदा है, कोई ठुड मारदा है, इस तरह दीआं सजावां उन्हों देनिया शुरू करते हैं। गुरु हरगोबिंद साहब महाराज जहांगीर के नाल विचरदिया होया सच धर्म का प्रचार भी करते हैं और शिकार भी कट्ठिया खेडते हैं। तो जिस वेले समा पा के श्री अमृतसर विखे पहुँचते हैं तो बाबा बुढ़ा साहब जी तथा होर गुरु के प्यारे सिख जड़े ने भाई सालो जी आदि ये सारे मिल के गुरु जी दे सचखंड श्री दरबार साहब अमृतसर विखे पहुँचण ते दीपमाला करते हैं, खुशी का प्रगटावा करते हैं। भावें कि विद्वाना दीआं लिखतां विच मतभेद है कि गुरु हरगोबिंद साहब महाराज जी ये कदों ग्वालियर के किले विच रहे, कदों उन्हां दी रिहाई हुई जां कदों श्री अमृतसर पहुँचे, क्योंकि उन्होंने जिन्ना कुछ भी लिखिया जो वह भी ना लिखते तो अज साढ़े को होना सी। इस तरह तरीकों के मतभेद है जो मैं आप जी साझा नहीं कर सकता, ये जी विचार दे मुथाज है,
ਪਰੰਤੂ ਗੱਲ ਸਮਝਣ ਵਾਲੀ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਬੰਦੀਆਂ ਨੂੰ ਰਿਹਾ ਕਰਵਾਇਆ ਔਰ ਦਾਤਾ ਬੰਦੀ ਛੋੜ ਕਰਕੇ ਜਾਣੇ ਗਏ ਅਤੇ ਅੱਜ ਵੀ ਉਸ ਦਿਨ ਨੂੰ ਲੈ ਕੇ ਸਮੁੱਚਾ ਸਿੱਖ ਜਗਤ ਜਿਹੜਾ ਉਹ ਬੰਦੀ ਛੋੜ ਦਿਵਸ ਜਿਹੜਾ ਬੜੀ ਸ਼ਰਧਾ ਉਤਸ਼ਾਹ ਸਹਿਤ ਮਨਾਉਂਦਾ ਹੈ। ਔਰ ਜੋ ਅੱਜ ਦੀਵਾਲੀ ਦਾ ਤਿਉਹਾਰ ਹੈ, ਜਿਵੇਂ ਕਿ ਇਹ ਸਾਡੇ ਮੌਸਮੀ ਤਿਉਹਾਰ ਸੀ ਵਿਸਾਖੀ ਅਤੇ ਦੀਵਾਲੀ, ਸਭ ਤੋਂ ਪਹਿਲਾਂ ਗੋਇੰਦਵਾਲ ਸਾਹਿਬ ਜੀ ਦੀ ਧਰਤੀ 'ਤੇ ਭਾਈ ਪਾਰੋ ਹੰਸ ਜੀ ਤਥਾ ਹੋਰ ਗੁਰਸਿੱਖਾਂ ਵੱਲੋਂ ਬੇਨਤੀ ਕਰਨ 'ਤੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਨੇ ਜਿਸ ਵੇਲੇ ਬਾਉਲੀ ਸਾਹਿਬ ਦੀ ਸਥਾਪਨਾ ਕੀਤੀ ਸੀ ਸੰਨ 1558 ਦੇ ਵਿੱਚ, ਤਦੋਂ ਪਹਿਲਾ ਵਿਸਾਖੀ ਦਾ ਮੇਲਾ ਮਨਾਇਆ ਗਿਆ ਸੀ ਸਿੱਖ ਇਤਿਹਾਸ ਦੇ ਵਿੱਚ। ਔਰ ਇਹ ਜਿਹੜੇ ਸਾਡੀ ਹਾੜੀ ਸਾਉਣੀ ਦੀਆਂ ਫਸਲਾਂ ਤੋਂ ਬਾਅਦ ਇਹ ਜਿਹੜੇ ਸਾਡੇ ਤਿਉਹਾਰ ਸੀ ਇਹ ਮਨਾਏ ਜਾਂਦੇ ਸੀ, ਔਰ ਇਹਨਾਂ ਨੂੰ ਯਾਦ ਰੱਖਣਾ ਵੀ ਬੜਾ ਸੌਖਾ ਸੀ ਕਿ ਆਪਾਂ ਵਿਸਾਖੀ ਪੁਰਬ ਦੇ ਉੱਪਰ ਸਤਿਗੁਰਾਂ ਦੇ ਕੋਲ ਚੱਲਾਂਗੇ, ਉੱਥੇ ਦੀਵਾਨ ਸੱਜਣਗੇ, ਗੁਰੂ ਦੇ ਦੀਦਾਰ ਕਰਾਂਗੇ, ਗੁਰੂ ਦੇ ਉਪਦੇਸ਼ ਸਰਵਣ ਕਰਾਂਗੇ। ਇਸ ਤਰ੍ਹਾਂ ਸਿੱਖਾਂ ਦੇ ਵਿੱਚ ਇਹ ਜਿਹੜੇ ਤਿਉਹਾਰ ਸੀ ਇਹਨਾਂ ਨੂੰ ਮਨਾਉਣਾ ਆਰੰਭ ਹੋਇਆ, ਪਰੰਤੂ ਮਨਾਏ ਕਿਵੇਂ ਜਾਂਦੇ ਸੀ ਕਿ ਇਹਨਾਂ ਦਿਨਾਂ ਦੇ ਉੱਪਰ ਗੁਰਮਤਿ ਦੇ ਦੀਵਾਨ ਸੱਜਦੇ ਸੀ ਔਰ ਦੂਰ ਨੇੜੇ ਤੋਂ ਆਈਆਂ ਹੋਈਆਂ ਸੰਗਤਾਂ ਗੁਰੂ ਦੇ ਦੀਦਾਰ ਕਰਦੀਆਂ ਸਨ, ਗੁਰੂ ਦੀ ਵਡਿਆਈ ਕੀਤੀ ਜਾਂਦੀ ਸੀ, ਸੋਭਾ ਕੀਤੀ ਜਾਂਦੀ ਸੀ ਔਰ ਗੁਰੂ ਦੇ ਕੋਲੋਂ ਦਰਸ਼ਨ ਉਪਦੇਸ਼ ਪ੍ਰਾਪਤ ਕਰਕੇ ਸਿੱਖ ਸੰਗਤਾਂ ਆਪਣੀਆਂ ਝੋਲੀਆਂ ਭਰ ਕੇ ਘਰਾਂ ਨੂੰ ਜਾਂਦੀਆਂ ਸਨ। ਸੋ ਦੀਵਾਲੀ ਵਾਲੇ ਦਿਨ ਲਕਸ਼ਮੀ ਦੀ ਪੂਜਾ ਕੀਤੀ ਜਾਂਦੀ ਹੈ, ਮਾਇਆ ਦੀ ਪੂਜਾ ਕੀਤੀ ਜਾਂਦੀ ਹੈ। ਮਨੁੱਖ ਦਾ ਇੱਕ ਸੁਭਾਅ ਹੈ ਕਿ ਜਦੋਂ ਵੀ ਕੋਈ ਫਸਲ ਵਾੜੀ ਯਾਦ ਆਉਂਦੀ ਸੀ, ਧਨ ਦੌਲਤ ਆਉਂਦਾ ਸੀ, ਇੱਕ ਸ਼ੁਕਰਾਨਾ ਵੀ ਕੀਤਾ ਜਾਂਦਾ ਸੀ ਅਤੇ ਹੋਰ ਵਾਸਤੇ ਵਾਧੇ ਵਾਸਤੇ ਵੀ ਜਿਹੜਾ ਸੀ ਉਹ ਅਰਦਾਸ ਕੀਤੀ ਜਾਂਦੀ ਸੀ, ਭਾਵੇਂ ਕਿ ਇਹ ਕਿਸੇ ਦੀ ਵੀ ਦੇਣ ਹੋਵੇ। ਅਸਲ ਦੀਵਾਲੀ ਦਾ ਤਿਉਹਾਰ ਜਿਹੜਾ ਇਹ ਲਕਸ਼ਮੀ ਦੀ ਪੂਜਾ ਹੈ। ਹੋਇਆ ਕੀ ਕਿ ਜਦੋਂ ਸਾਡੇ ਗੁਰ ਅਸਥਾਨ ਜਿਹੜੇ ਸਨ ਮਹੰਤਾਂ ਦੇ ਪ੍ਰਬੰਧ ਅਧੀਨ ਆਏ ਅਤੇ ਉਹਨਾਂ ਨੇ ਇਹ ਜਿਹੜੇ ਦਿਨ ਸਨ ਉਹਨਾਂ ਨੂੰ ਦੀਵਾਲੀ ਦੇ ਨਾਲ ਅਟੈਚ ਕਰ ਦਿੱਤਾ, ਜਿਵੇਂ ਜਿਨ੍ਹਾਂ ਨੇ ਕਦੇ ਰਮਾਇਣ ਪੜ੍ਹੀ ਹੋਵੇਗੀ ਉਹਨਾਂ ਨੂੰ ਪਤਾ ਹੋਵੇਗਾ ਕਿਉਂਕਿ ਮੈਂ ਗੁਰੂ ਦੀ ਕਿਰਪਾ ਨਾਲ ਪੜ੍ਹੀ ਹੈ। ਔਰ ਜਦੋਂ ਅਸੀਂ ਸ਼੍ਰੀ ਰਾਮ ਚੰਦਰ ਜੀ ਦੇ 14 ਸਾਲ ਬਨਵਾਸ ਕੱਟ ਕੇ ਵਾਪਸ ਆਉਣ ਦਾ ਜ਼ਿਕਰ ਕਰਦੇ ਹਾਂ ਤਾਂ ਉਹ ਇਹ ਦਿਨ ਨਹੀਂ ਬਣਦੇ ਆ। ਔਰ ਉਹਨਾਂ ਨੇ 14 ਸਾਲ ਦਾ ਬਨਵਾਸ ਕੱਟਿਆ, ਇੱਕ ਘਰੋਗੀ ਮਸਲਾ ਸੀ। ਜਿਸ ਵੇਲੇ ਵਾਪਸ ਆਉਂਦੇ ਨੇ ਤਾਂ ਉਹਨਾਂ ਦੇ ਭਰਾਤਾ ਭਰਤ ਜੀ ਜਿਹੜੇ ਨੇ ਅਯੁੱਧਿਆ ਦੇ ਵਿੱਚ ਦੀਪਮਾਲਾ ਕਰਦੇ ਨੇ, ਉਸ ਤੋਂ ਬਾਅਦ ਸਾਰੀਆਂ ਸਟੇਟਾਂ ਦੇ ਵਿੱਚ ਹੋਣੀ ਸ਼ੁਰੂ ਹੋ ਗਈ। ਸਭ ਤੋਂ ਪਹਿਲਾਂ ਅਯੁੱਧਿਆ ਦੇ ਵਿੱਚ ਦੀਪਮਾਲਾ ਕੀਤੀ ਗਈ ਸੀ, ਜਿਵੇਂ ਗੁਰੂ ਹਰਗੋਬਿੰਦ ਸਾਹਿਬ ਦੇ ਅੰਮ੍ਰਿਤਸਰ ਜਾਣ 'ਤੇ ਸ੍ਰੀ ਅੰਮ੍ਰਿਤਸਰ 'ਚ ਦੀਪਮਾਲਾ ਹੋਈ ਸੀ। ਔਰ ਇਹ ਦਿਨ ਜਿਹੜੇ ਸੀ ਇਹਨਾਂ ਨੂੰ ਵੀ ਇਸ ਲਕਸ਼ਮੀ ਪੂਜਾ ਵਾਲੇ ਦਿਨ ਨਾਲ ਜੋੜ ਦਿੱਤਾ ਗਿਆ। ਅੱਜ ਵੀ ਚਾਹੇ ਉਹ ਸਾਡਾ ਹਿੰਦੂ ਭਾਈਚਾਰਾ ਹੈ ਜਾਂ ਸਿੱਖ ਭਾਈਚਾਰਾ ਹੈ, ਅੱਜ ਦੀਵਾਲੀ ਵਾਲੇ ਦਿਨ ਅਸੀਂ ਇਹੀ ਸੁਣਾਉਣੇ ਕਿ ਅੱਜ ਦੇ ਦਿਨ ਸ਼੍ਰੀ ਰਾਮ ਚੰਦਰ ਜੀ 14 ਸਾਲ ਦਾ ਬਨਵਾਸ ਕੱਟ ਕੇ ਆਏ ਸੀ ਔਰ ਉਹਨਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਇਹ ਜਿਹੜੇ ਅਸੀਂ ਦੀਪਮਾਲਾ ਕੀਤੀ ਗਈ, ਜਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗਵਾਲੀਅਰ ਦੇ ਕਿਲੇ ਵਿੱਚੋਂ ਵੱਖ ਵੱਖ ਰਿਆਸਤਾਂ ਦੇ ਰਾਜਿਆਂ ਨੂੰ ਛੁਡਵਾ ਕੇ ਆਏ ਸਨ, ਐਸੇ ਬੰਦੀ ਛੋੜ ਦਾਤਾ ਦੇ ਆਉਣ ਦੀ ਖੁਸ਼ੀ ਦੇ ਵਿੱਚ ਦੀਪਮਾਲਾ ਕੀਤੀ ਗਈ। ਖੈਰ, ਪਰੰਤੂ ਹੈ ਇਹ ਲਕਸ਼ਮੀ ਦੀ ਪੂਜਾ ਦਾ ਦਿਨ। ਅੱਜ ਵੀ ਤੁਸੀਂ ਦੇਖਿਓ ਅਸੀਂ ਆਪਣੇ ਘਰਾਂ ਦੇ ਵਿੱਚ ਕਰਨਾ ਕੀ ਹੈ, ਹੋਵੇਗਾ ਕਿ ਅਸੀਂ ਪਟਾਖੇ ਚਲਾਵਾਂਗੇ, ਦੀਵੇ ਜਗਾਵਾਂਗੇ, ਪਰੰਤੂ ਰਾਤ ਨੂੰ ਲਕਸ਼ਮੀ ਦੀ ਪੂਜਾ ਹੀ ਹੋਣੀ ਹੈ। ਕੋਈ ਮੂਰਤੀ ਖਰੀਦ ਕੇ ਲਿਆਇਆ ਹੋਵੇਗਾ ਪੱਥਰ ਦੀ, ਕੋਈ ਕਾਗਜ਼ ਦੀ ਫੋਟੋ ਲਿਖ ਕੇ ਆਇਆ ਹੋਵੇਗਾ ਆਪਣੀ ਸਮਰੱਥਾ ਮੁਤਾਬਕ, ਰਾਤ ਨੂੰ ਧੂਫ ਵੱਟੀ ਜਿਹੜੀ ਉਹ ਲਕਸ਼ਮੀ ਦੀ ਕੀਤੀ ਜਾਣੀ ਹੈ, ਲਕਸ਼ਮੀ ਦੇਵੀ ਦੀ, ਪੈਸਾ ਹੀ ਆਉਣਾ ਚਾਹੀਦਾ, ਇਸ ਤੋਂ ਵੱਧ ਕੇ ਕੁਛ ਨਹੀਂ। ਔਰ ਅਸੀਂ ਧਰਮ ਸਥਾਨ ਦੀ ਵੀ ਗੱਲ ਕਰ ਲਈਏ, ਸੱਚੀ ਗੱਲ ਹੈ, ਜਾਂਦੇ ਅਸੀਂ ਭਗਵਾਨ ਦੇ ਨਾਮ ਦੇ ਉੱਪਰ ਬਣੇ ਹੋਏ ਧਰਮ ਸਥਾਨ 'ਤੇ ਹੈ, ਪਰ ਪੂਜਾ ਅਸੀਂ ਪੈਸੇ ਦੀ ਕਰਦੇ, ਮੰਗਦੇ ਅਸੀਂ ਪੈਸਾ ਹੀ ਹੈ, ਇਸ ਤੋਂ ਵੱਧ ਕੇ ਕੁਛ ਨਹੀਂ। ਜਦੋਂ ਕਿ ਸਾਨੂੰ ਇਸ ਦਿਨ ਪਰਮੇਸ਼ਰ ਦੀ ਇਬਾਦਤ ਕਰਨੀ ਚਾਹੀਦੀ ਸੀ, ਉਹਦਾ ਨਾਮ ਜਪਣਾ ਚਾਹੀਦਾ ਸੀ, ਜਿਹਦੀ ਬਖਸ਼ਿਸ਼ ਦੇ ਸਦਕਾ ਸਾਨੂੰ ਧਨ ਦੌਲਤ ਹੀ ਨਹੀਂ ਬਹੁਤ ਸਾਰੀਆਂ ਦਾਤਾਂ ਪ੍ਰਾਪਤ ਹੁੰਦੀਆਂ ਨੇ, ਪਰੰਤੂ ਅਸੀਂ ਕਰਤੇ ਨੂੰ ਛੱਡ ਕੇ ਉਹਦੀ ਕਿਰਤ ਦੀ ਪੂਜਾ ਦੇ ਵਿੱਚ ਲੱਗ ਗਏ। ਪੂਜਾ ਕਰਤੇ ਦੀ ਚਾਹੀਦੀ ਸੀ ਪਰ ਅਸੀਂ ਕਿਰਤ ਨਾਲ ਜੁੜ ਗਏ।
गुरु नानक साहब जी का सिद्धांत है किरत करो नाम जपो ते वंड छको। कई बार असी दिवाली वाले दिन एक गल सुनते भी हैं कि इस दिन बूहे खुले रखने चाहिए है। समा मिलिया सी धर्म प्रचार कमेटी श्रोमणी गुरुद्वारा प्रबंधक कमेटी वालों प्रकाशित गुरमत प्रकाश वास्ते एक आर्टिकल लिखण दा दिवाली नाल जुड़िया विप्रवादी कुरीतियां। उहदा की है कि एक बच्चा रोई जा रहा है, बाहर पटाखे चल रहे हैं, बच्चा माँ को कह रहा है मैनू अंदर लै जा बूहा ढोला है, पर माँ बड़ी जिद्दी है, बच्चे नू अंदर नहीं खड़ती सगों थप्पड़ मारती है। तो जिहड़ा घर दे विच काम करन वाला सीरी है कामा, वह बेचारा जान के कहिंदा बीबी जी तुसी बच्चे नू क्यों रवा रहे हो, जे बच्चा पटाकियां तो डरदा है इहनू तुसी अंदर लै जाओ दो घड़ियां बूहा ढोलो। तो कहन लगी भाई तू कमलियां मारदा, तेनों नहीं पता अज के दिन लक्ष्मी घर आती है, तो जे बूआ टुपया होया तो बूआ टुपया वेख के वह मुड़ जाएगी। तो बड़ा सोहना उन्हें उत्तर दिता है, कहिंदा बीबी कमलियां मैं नहीं मारदा, कमलियां तो तू मार दी है, तेनों पता है मेरा तो अंदरला की हाले तक तो बहरला बूआ ही नहीं लगा, लक्ष्मी मेरे घर पर आई नहीं, मेरा किहड़ा उन्हें बूआ खोलना पैना सी। असी अंध विश्वासी ना बनीए, असी किरत नूं जिहड़ा है वह अपनाइए। कभी पूजा करन दे नाल जे पैसे आउंदे होण ते फिर सानूं अपनी किरत विरत छड देनी चाहीदी है, कारोबार वपार छड देने चाहीदे ने। जिस तरह पूजा करन दे नाल अगरबत्तियां तखाउण दे नाल जोतां जगाउण जां दीवे जगाउण दे नाल ही पैसे आउंदे है, फिर की लोड़ पई है सानूं कारोबार चलाउण दी वपार करन दी, क्यों टेंशन चुक्की फिरदे फजूल दे विच, इस तरह नहीं है। और असी यह भी कई बार कुछ अंध विश्वासी लोगों के प्रचार वालों प्रभावित हो के गल करते हैं जी इस दिन सानू जुआ खेडना चाहिए, तो जोड़ा जुआ अज के दिन जित जाए वह सारा साल जितता ही रहा है, परंतु गुरमुखो जुआ खेडना चंगी गल नहीं। तुसी महाभारत पढ़ते हो, भावें कि युधिष्ठिर धर्मात्मा करके जाणिया जाता सी, पर इस जुए की लत दे विच उन्हें केवल अपना राज ही ना हराया, अपना घर ही ना हराया, सगों इतों तक कि पंज पांडवों की पत्नी द्रौपदी भी जुए दे विच हार दित्ती सी, अपनी इज्जत भी हार दित्ती सी। गुरु का सिख कभी जुआ नहीं खेडता। और जरूर असी इस जुए वर्गियां बीमारियों तो बचना है। और दूसरी गल अज दे दिन असी किन्ने पुन दान करना चाहिए है, पता ही नहीं किन्ने जानवरों को मारिया जाता है अपनी जुबान के चस्के वास्ते, तरह तरह के नशे किए जाते हैं। असीं इह जिहड़ियां कुरीतियां साडे समाज दे विच आ चुकियां ने इन्हां तों दूर हट के असीं अपने वडेरियां अपने पुरखियां दे सिरजे हुए इतिहास तों आप भी जाणू होईए ते अपने बच्चियां नूं भी जाणू करवाईए। हुण आओ असीं फिर पहलां वाले विशे ते आईए नाम ते। असीं पढ़दे हाँ दीवा मेरा एक नाम दुख विच पाया तेल उन चानण उन सोखिया चूका जम स्यों मेल। ये दीवा किस तरह का होवे, दीवे जगाने कोई माड़ी गल नहीं, क्योंकि भी एक रवायत सी कि गर्मियों के दिनों के असी अपने कमर तो बहर सौंदे सी, जो लाइट पखे आदि प्रबंध नहीं सी होंदे, जो सियाल की आरंभता होनी तो अंदर घ्यो ज तेल के जिन्नी समर्था होनी वो मुताबक दीवे जड़े जगाए जाते सी, कीड़े मकौड़े जड़े ने वो निकल आते हैं बाहर चले जाते हैं, जा वातावरण की शुद्धता वास्ते, जी खुशी का प्रगटावा करने वास्ते दीवे जगाने। सूँ पता है दीवा जगाइए तो ये हवा शुद्ध होंगी है, चानण हों, हर बंदा जिंदगी भी चानण चाहता है, परंतु जी अंदर साढ़े अग्ञानता की घुप हनेरी रात बनी हुई है उधर साडा ध्यान जाता ही नहीं, जिदे बारे मेरे सतगुरु कहते ना कल काती राजे कसाई धर्म पंख कर उडरिया कूड़ अमावस सच चंद्रमा दिसे नाही कह चढ़िया। ये अज्ञानता वहिमा भरमां दा घोपा हनेरा साढ़े अंदर बनया होया है, परजा अंधी ज्ञान बिन कूड़ को सत मुखों अलाई, जिवें दी पहली पंक्ति ना राजे पाप कमाम दे उल्टी वाड़ खेत को खाई। ये हनेर गर्दी है, तो इस हनेर गर्दी दे विच्चों निकलण दे वास्ते साढ़े कोल बौद्धिक तौर पर चानण चाहीदा है, ज्ञान चाहीदा है, आत्मक प्रकाश चाहीदा है।
ਬਾਹਰੀ ਤੌਰ 'ਤੇ ਦੀਵੇ ਜਗਾਉਣ ਦੇ ਨਾਲ ਜੇ ਵਾਤਾਵਰਨ ਦੀ ਸ਼ੁੱਧਤਾ ਹੁੰਦੀ ਹੈ ਤਾਂ ਸਾਨੂੰ ਅੰਦਰ ਵੀ ਗਿਆਨ ਦਾ ਦੀਵਾ ਜਗਾਉਣਾ ਚਾਹੀਦਾ, ਸਾਡੇ ਅੰਦਰ ਵੀ ਸ਼ੁੱਧਤਾ ਆ ਜਾਵੇ, ਸਤ ਸੰਤੋਖ ਦਇਆ ਧਰਮ ਧੀਰਜ ਵਰਗੇ ਸ਼ੁਭ ਗੁਣ ਸਾਡੇ ਅੰਦਰ ਵੀ ਪੈਦਾ ਹੋ ਜਾਣ, ਅਸੀਂ ਵੀ ਆਤਮਕ ਰੋਸ਼ਨੀ ਦਾ ਆਨੰਦ ਮਾਣ ਸਕੀਏ, ਸਾਡੇ ਜੀਵਨ ਤੋਂ ਕਿਸੇ ਨੂੰ ਵੀ ਪ੍ਰੇਰਣਾ ਮਿਲ ਸਕੇ, ਕਿਸੇ ਨੂੰ ਨਹੀਂ ਤਾਂ ਅਸੀਂ ਆਪਣਾ ਜੀਵਨ ਤਾਂ ਸੁਖੇਲਾ ਕਰ ਲਈਏ ਨਾ। ਫਿਰ ਦੇਖੋ ਦੀਵੇ ਜਗਾਏ, ਦੀਵਾ ਜਗਾਉਣਾ ਚਾਹੀਦਾ ਸੀ ਨਾਮ ਦਾ, ਨਾਮ ਦਾ ਦੀਵਾ ਜਗਾਇਆ ਔਰ ਦੁੱਖ ਜਿਹੜੇ ਸੀ ਉਹ ਤੇਲ ਪਾਏ, ਦੁੱਖ ਸੜਦੇ ਗਏ, ਆਤਮਕ ਪ੍ਰਕਾਸ਼ ਹੁੰਦਾ ਗਿਆ, ਆਤਮ ਪ੍ਰਕਾਸ਼ ਹੁੰਦਾ ਗਿਆ। ਹੁਣ ਉਹਦੇ ਨਾਲ ਕੀ ਸੀ, ਅਸੀਂ ਜਿੱਥੇ ਦੀਵੇ ਜਗਾਏ ਵਾਤਾਵਰਨ ਦੀ ਸ਼ੁੱਧਤਾ ਵਾਸਤੇ, ਉੱਥੇ ਨਾਲ ਦੀ ਨਾਲ ਅਸੀਂ ਅੱਜ ਪਟਾਖੇ ਚਲਾ ਚਲਾ ਕੇ ਹਵਾ ਨੂੰ ਵੀ ਪ੍ਰਦੂਸ਼ਿਤ ਕਰਾਂਗੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਸਿਧਾਂਤ ਦਿੱਤਾ ਹੋਇਆ ਗੁਰੂ ਦਾ, ਜਾਣਨ ਵਾਲੇ ਵੀ ਇਸ ਪਾਸੇ ਤੋਂ ਆਪਣੇ ਮਨ ਨੂੰ ਮੋੜਨਗੇ ਨਹੀਂ। ਤਾਂ ਪਿਛਲੇ ਦਿਨੀ ਦੁਸ਼ਹਿਰਾ ਲੰਘ ਕੇ ਗਿਆ ਹੈ, ਭਾਵੇਂ ਗੱਲ ਕਹੀ ਜਾਂਦੀ ਹੈ ਜੀ ਪੰਜਾਬ ਦੇ ਵਿੱਚ ਪਰਾਲੀ ਸਾੜੀ ਜਾਂਦੀ ਤਾਂ ਧੂੰਆਂ ਦਿੱਲੀ 'ਚ ਆਉਂਦਾ, ਅਸੀਂ ਹਮੇਸ਼ਾ ਦੂਜੇ ਨੂੰ ਦੋਸ਼ ਹੀ ਦੇਣਾ ਹੁੰਦਾ। ਕੋਰਟ ਦੇ ਮੁਤਾਬਕ ਇਹ ਸੀ ਕਿ ਇਕੱਲੀ ਦਿੱਲੀ ਦੇ ਵਿੱਚ 10,000 ਦੁਸ਼ਹਿਰਾ ਜਿਹੜਾ ਉਹ ਫੂਕਿਆ ਗਿਆ ਸੀ, ਕਿੰਨੇ ਬੰਬ ਪਟਾਕੇ ਚੱਲੇ ਹੋਣਗੇ, ਕਿੰਨਾ ਧੂੰਆਂ ਹੋਇਆ ਹੋਵੇਗਾ ਕਿ ਉਦੋਂ ਸਾਨੂੰ ਇਹ ਹਵਾ ਜ਼ਹਿਰੀਲੀ ਨਹੀਂ ਲੱਗੀ। ਔਰ 1.25 ਅਰਬ ਰੁਪਈਆ ਜਿਹੜਾ ਉਹ ਖਰਚਾ ਆਇਆ ਇਹਨਾਂ ਪਟਾਕਿਆਂ ਦੇ ਉੱਪਰ, ਏਜੰਸੀਆਂ ਦੀਆਂ ਰਿਪੋਰਟਾਂ ਦੇ ਮੁਤਾਬਕ, ਅੱਜ ਵੀ ਜਿੱਥੇ ਅਸੀਂ ਵਾਤਾਵਰਨ ਦੀ ਸ਼ੁੱਧਤਾ ਵਾਸਤੇ ਦੀਵੇ ਜਗਾਵਾਂਗੇ, ਉੱਥੇ ਅਸੀਂ ਅਰਬਾਂ ਖਰਬਾਂ ਰੁਪਈਏ ਜਿਹੜੇ ਨੇ ਉਹ ਪਟਾਕਿਆਂ ਦੇ ਵਿੱਚ ਅਸੀਂ ਆਪਣੀ ਜ਼ਿੰਦਗੀ 'ਚ ਆਪ ਜ਼ਹਿਰ ਘੋਲਦੇ, ਪਰੰਤੂ ਦੋਸ਼ ਅਸੀਂ ਦੂਜਿਆਂ ਨੂੰ ਦਿੰਦੇ ਹਾਂ ਕਿ ਇਸ ਗੱਲ ਦੇ ਵਿੱਚ ਇਹ ਸਾਡੀ ਖੁਸ਼ੀ ਹੈ। ਮੈਂ ਕਈ ਵਾਰ ਕਹਿੰਦਾ ਹੁੰਦਾ ਹਵਾ ਪਾਣੀ ਅਤੇ ਧਰਤੀ ਨੂੰ ਗੰਧਲਾ 84 ਲੱਖ ਜੂਨ ਦਾ ਸਰਦਾਰ ਅਖਵਾਉਣ ਵਾਲੇ ਮਨੁੱਖ ਨੇ ਕੀਤਾ ਹੈ ਗੰਧਲਾਪਣ, ਕਿਸੇ ਪਸ਼ੂ ਪੰਛੀ ਨੇ ਓਨਾ ਗੰਦ ਨਹੀਂ ਪਾਇਆ ਜਿੰਨਾ ਅਸੀਂ ਲੋਕਾਂ ਨੇ ਪਾਇਆ ਹੋਇਆ, ਅਸੀਂ ਸਗੋਂ ਉਹਨਾਂ ਦਾ ਜੂਣਾ ਵੀ ਬਹਾ ਜਿਹੜਾ ਸੀ ਉਹਨੂੰ ਜਿਹੜਾ ਸੀ ਮੰਦਾ ਕਰ ਦਿੱਤਾ ਹੈ। ਇਸ ਦਿਨ ਚੰਗੀ ਗੱਲ ਹੋਵੇ ਅਸੀਂ ਪਰਮੇਸ਼ਰ ਦੇ ਨਾਮ ਨੂੰ ਜਪੀਏ, ਔਰ ਜੋ ਨਾ ਭਜੰਤੇ ਨਾਰਾਇਣਾ ਤਿਨਕੇ ਮੈਂ ਨਾ ਕਰੋ ਦਰਸ਼ਨਾ ਰਹਾਓ। ਔਰ ਸ਼ਬਦ ਦੀ ਰੰਭ ਵਾਲੀ ਪੰਕਤੀ ਹੈ, ਪਰ ਧਨ ਪਰ ਦਾਰਾ ਪਰ ਹਰੀ, ਜਿਸਨੇ ਪਰਾਇਆ ਧਨ ਅਤੇ ਪਰਾਈ ਇਸਤਰੀ ਨੂੰ ਮੰਦੀ ਨਜ਼ਰ ਦੇ ਨਾਲ ਤਿਆਗਣਾ ਛੱਡ ਦਿੱਤਾ ਹੈ, ਕਿਉਂਕਿ ਮਨੁੱਖ ਪਰਾਏ ਧਨ ਨੂੰ ਔਰ ਪਰਾਏ ਧਨ ਨੂੰ ਮੰਦੀ ਨਜ਼ਰ ਨਾਲ ਤੱਕਦਾ ਹੈ। ਅਤੇ ਯਾਦ ਰਹੇ ਜਿਹੜਾ ਅਸੀਂ ਪਿਆਰ ਪਿਆਰ ਦੀਆਂ ਗੱਲਾਂ ਕਰਦੇ, ਸਾਨੂੰ ਪਿਆਰ ਦੀ ਪਰਿਭਾਸ਼ਾ ਦਾ ਹੀ ਪਤਾ ਨਹੀਂ। ਅੱਜ ਵੀ ਜਿਹੜਾ ਅਸੀਂ ਪਿਆਰ ਦੀ ਗੱਲ ਕਰਦੇ ਨਾ, ਅਸੀਂ ਜਾਂ ਕਿਸੇ ਦੇ ਧਨ ਨਾਲ ਪਿਆਰ ਕਰਦੇ ਅਤੇ ਜਾਂ ਕਿਸੇ ਦੇ ਧਨ ਨਾਲ ਪਿਆਰ ਕਰਦੇ ਹਾਂ, ਜਿਸ ਦਿਨ ਉਹ ਸਾਡੀ ਲੋੜ ਗਰਜ ਨੂੰ ਪੂਰੀਆਂ ਨਾ ਕਰੇ, ਸਾਡੀ ਆਸ 'ਤੇ ਖਰਾ ਨਾ ਉਤਰੇ, ਉਸੇ ਦਿਨ ਹੀ ਇਹ ਪਿਆਰ ਟੁੱਟ ਵੀ ਜਾਂਦਾ ਹੈ। ਜਿਹੜਾ ਵਿਅਕਤੀ ਪਰਾਏ ਧਨ ਨੂੰ ਪਰਾਈ ਇਸਤਰੀ ਨੂੰ ਮੰਦੀ ਨਜ਼ਰ ਦੇ ਨਾਲ ਨਹੀਂ ਤੱਕਦਾ, ਤਾਂ ਕਿ ਨਿਕਟ ਬੱਸੇ ਨਰ ਹਰੀ, ਉਹਦੇ ਕੋਲ ਨਰ ਹਰੀ ਪਰਮਾਤਮਾ ਵੱਸਦਾ ਹੈ ਉਹਦੇ ਹਿਰਦੇ ਦੇ ਵਿੱਚ। ਯਾਦ ਰਹੇ ਇੱਥੇ ਗੱਲ ਅਸੀਂ ਮਨੁੱਖ ਦੀ ਗੱਲ ਕਰ ਰਹੇ ਹਾਂ, ਇਸਤਰੀ ਦੀ ਵੀ ਹੈ, ਜੋ ਆਪਣੇ ਸਿਧਾਂਤਾਂ ਤੋਂ ਭਟਕ ਜਾਂਦੇ ਨੇ, ਜੋ ਆਪਣੇ ਜੀਵਨ ਸਾਥੀ ਨੂੰ ਛੱਡ ਕੇ ਪਰਾਏ ਤਨ ਦੇ ਨਾਲ ਪਰਾਏ ਧਨ ਦੇ ਨਾਲ ਆਪਣਾ ਚਿੱਤ ਜੋੜ ਲੈਂਦੇ ਨੇ, ਉਹ ਵਿਸ਼ਿਆਂ ਵਿਕਾਰਾਂ ਦੇ ਵਿੱਚ ਜਦੋਂ ਗਲਤਾਨ ਹੋ ਜਾਂਦੇ ਨੇ ਤਾਂ ਉਹ ਮਾਲਕ ਪ੍ਰਭੂ ਪਿਆਰੇ ਦੇ ਪ੍ਰੇਮ ਤੋਂ ਵਿਹੂਣੇ ਹੋ ਜਾਂਦੇ ਨੇ। ਪਰੰਤੂ ਜਿਹੜੇ ਇਸ ਕੁਰੀਤੀ ਨੂੰ ਛੱਡ ਦਿੰਦੇ ਨੇ, ਇਹਨਾਂ ਵਿਸ਼ਿਆਂ ਵਿਕਾਰਾਂ ਦੀ ਦਲਦਲ ਤੋਂ ਬਾਹਰ ਆ ਜਾਂਦੇ ਨੇ, ਮਾਲਕ ਵਾਹਿਗੁਰੂ ਉਹਨਾਂ ਦੀ ਹਿਰਦਾ ਰੂਪੀ ਸੇਜ ਨੂੰ ਭਾਗ ਲਾ ਦਿੰਦਾ ਹੈ। ਇਸ ਵਾਸਤੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਜੋ ਨਾ ਭਜੰਤੇ ਨਾ ਰਹਿਣਾ ਤਿਨਕਾ ਮੈਂ ਨਾ ਕਰੂੰ ਦਰਸ਼ਨਾ ਰਹਾਓ, ਜਿਨਕਾ ਭੀਤਰ ਹੈ ਅੰਤਰਾ, ਜਿਨ੍ਹਾਂ ਦੇ ਅੰਦਰ ਪਰਮੇਸ਼ਰ ਦੇ ਨਾਲੋਂ ਵਿੱਥ ਬਣੀ ਹੋਈ ਹੈ, ਦੂਰੀ ਬਣੀ ਹੋਈ ਹੈ, ਜੈਸੇ ਪਸ ਤੈਸੇ ਓਏ ਨਰਾ, ਉਹ ਮਨੁੱਖ ਇਸ ਤਰ੍ਹਾਂ ਦੇ ਨੇ ਜਿਵੇਂ ਉਹਨਾਂ ਦੀ ਬਿਰਤੀ ਪਸ਼ੂ ਦੀ ਹੋਵੇ, ਕਰਤੂਤ ਪਸ਼ੂ ਕੀ ਮਾਨਸ ਜਾਤ, ਦੇਖਣ ਨੂੰ ਤਾਂ ਉਹ ਮਨੁੱਖ ਲੱਗਦੇ ਨੇ ਪਰੰਤੂ ਉਹਨਾਂ ਦੇ ਕੰਮ, ਉਹਨਾਂ ਦੇ ਕਰਤੂਤ ਜਿਹੜੇ, ਉਹਨਾਂ ਦੀ ਸੋਚਣੀ ਜਿਹੜੀ ਹੈ ਉਹ ਪਸ਼ੂਆਂ ਵਰਗੀ ਬਣ ਜਾਂਦੀ ਹੈ, ਜੋ ਪਰਮੇਸ਼ਰ ਤੋਂ ਦੂਰ ਹੋ ਜਾਂਦੇ ਨੇ। ਜਦੋਂ ਅਸੀਂ ਰੱਬ ਦੇ ਨੇੜੇ ਜੁੜਦੇ ਹਾਂ, ਨਾਮ ਦੇ ਵਿੱਚ ਜੁੜਦੇ ਹਾਂ, ਫਿਰ ਸਾਡੀ ਕਿਰਤ ਵੀ ਧਰਮ ਦੀ ਬਣ ਜਾਂਦੀ ਹੈ, ਅਸੀਂ ਰਿਸ਼ਵਤਖੋਰੀ ਤੋਂ ਬਚ ਜਾਂਦੇ, ਠੱਗੀ ਮਾਰਨ ਤੋਂ, ਛਲ ਕਪਟ ਤੋਂ ਕਿ ਮੇਰਾ ਗੁਰੂ ਮੈਨੂੰ ਦੇਖਣ ਡਿਆ। ਇਹ ਸਾਡੀ ਕਿਰਤ ਵਿਰਤ ਜਿੱਥੇ ਸਫਲੀ ਹੋ ਜਾਂਦੀ ਹੈ, ਉੱਥੇ ਨਾਲ ਨਾਲ ਅਸੀਂ ਕਹਿੰਦੇ ਜੋ ਦਿਸੇ ਸੋ ਤੇਰਾ ਰੂਪ, ਫਿਰ ਮਨ ਦੇ ਅੰਦਰੋਂ ਈਰਖਾ ਦੁਆਸ ਜਿਹੜੀ ਖਤਮ ਹੋ ਜਾਂਦੀ ਹੈ, ਪਤਾ ਲੱਗਦਾ ਹੈ ਸਭੇ ਸਾਂਝੀ ਵਾਲ ਸਦਾਇਣ ਤੋਂ ਕਿਸੇ ਨਾ ਦਿਸੈ
ਬਾਹਰਾ ਜੀ ਉਹ ਫਿਰ ਇਹ ਨਹੀਂ ਕਹਿੰਦਾ ਹਿੰਦੂ ਹੈ ਜੀ, ਇਹ ਮੁਸਲਮਾਨ ਹੈ ਜੀ, ਇਹ ਜੈਨੀ ਹੈ ਜੀ, ਸਿੱਖ ਹੈ। ਉਹ ਫਿਰਕੂ ਭਾਵਨਾ, ਫਿਰਕੂ ਆੜ ਦੇ ਹੇਠ ਨਿਰਦੋਸ਼ ਲੋਕ, ਬੇਦੋਸ਼ੇ ਲੋਕ ਜਿਹੜੇ ਨੇ, ਨਿਹੱਥੇ ਲੋਕ ਜਿਹੜੇ ਨੇ, ਉਹਨਾਂ ਦੀ ਖੂਨ ਦੀ ਹੋਲੀ ਨਹੀਂ ਖੇਡਦੇ ਅਤੇ ਨਾ ਖੇਡਣ ਵਾਸਤੇ ਕਿਸੇ ਨੂੰ ਕਹਿੰਦੇ ਨੇ। ਪਰੰਤੂ ਜਿਹੜੇ ਨਾਮ ਤੋਂ ਵਿਹੋਣੇ ਹੋਣ, ਫੁਕੀਆਂ ਰਿਆਸਤਾਂ ਰਾਜਾਂ ਦੇ ਨਸ਼ੇ ਵਿੱਚ ਹੋਣ, ਉਹ ਹਮੇਸ਼ਾ ਦੂਜਿਆਂ 'ਤੇ ਤਸ਼ੱਦਦ ਕਰਦੇ। ਜਿਵੇਂ ਆ ਤੁਸੀਂ ਸਾਰਿਆਂ ਨੇ ਹਰ ਸਾਲ ਹੀ ਇਹ ਦਿਨ ਮਨਾਉਂਦੇ ਹੋ, ਜੋ ਨਵੰਬਰ 84 ਦੇ ਪਹਿਲੇ ਹਫ਼ਤੇ 72 ਘੰਟੇ ਦਿੱਲੀ ਦੇ ਵਿੱਚ ਹੀ ਸਿੱਖ ਕਤਲੇਆਮ ਹੋਈ ਸੀ, ਜਿਹਦੇ ਵਿੱਚ 30,000 ਸਿੱਖ ਜਿਹੜਾ ਸੀ ਉਹ ਤਰ੍ਹਾਂ ਤਰ੍ਹਾਂ ਦੇ ਤਸੀਹੇ ਦੇ ਕੇ ਜਿਹੜਾ ਸੀ ਉਹ ਮਾਰ ਮੁਕਾਇਆ ਸੀ। ਸਾਡੀ ਬਿਰਤੀ ਪਸ਼ੂਆਂ ਵਰਗੀ ਹੋ ਗਈ, ਅਸੀਂ ਮਨੁੱਖ ਨੱਕ ਤੋਂ ਵਿਹੋਣੇ ਹੋ ਜਾਂਦੇ ਨੇ। ਨਾ ਸੋਹੇ 32 ਲੱਖਣਾ, ਜਿਵੇਂ 32 ਲੱਛਣ ਹੁੰਦੇ ਨੇ ਕਿਸੇ ਤਨ ਦੀ ਸੁੰਦਰਤਾ ਦੇ, ਉਹਦੇ ਕੋਲ ਇਹ 32 ਦੇ 32 ਜਿਹੜੇ ਨੇ ਇਹ ਲੱਛਣ ਚੰਗੇ ਹੋਣ, ਪਰੰਤੂ ਉਹਦੇ ਕੋਲ ਨਾਮ ਨਾ ਹੋਵੇ। ਅਤੇ ਉਹ ਇਸ ਤਰ੍ਹਾਂ ਹੁੰਦਾ ਹੈ ਜਿਵੇਂ ਕੋਈ ਬੜਾ ਸੁੰਦਰ ਹੋਵੇ ਅਤੇ ਉਹਦਾ ਨੱਕ ਵੱਡਿਆ ਹੋਵੇ ਨਾ, ਅਤੇ ਉਹ ਬਦਸੂਰਤ ਹੋ ਜਾਂਦਾ ਹੈ। ਹਰ ਕੇ ਨਾਮ ਬਿਨਾਂ ਸੁੰਦਰ ਹੈ ਨਕਟੀ, ਜਿਉਂ ਬੇਸੁਆ ਕੇ ਘਰ ਪੂਤ ਜੰਮਤ ਹੈ, ਤਿਸ ਨਾਮ ਪਰਿਓ ਹੈ ਤ੍ਰਿਪਟੀ। ਕਹਿੰਦੇ ਉਹਦੀ ਹਾਲਤ ਇਸ ਤਰ੍ਹਾਂ ਦੀ ਹੋ ਜਾਂਦੀ ਹੈ ਪਰਮੇਸ਼ਰ ਦੇ ਨਾਮ ਤੋਂ ਵਿਹੂਣਿਆਂ ਦੀ, ਜਿਵੇਂ ਉਹ ਸੁੰਦਰ ਤਾਂ ਹੋਣ, ਹੋਰ ਅੰਗ ਤਾਂ ਪੂਰੇ ਹੋਣ, ਪਰ ਨੱਕ ਨਹੀਂ ਹੈ, ਜਿਸ ਕਾਰਨ ਕਰਕੇ ਉਹ ਬਦਸੂਰਤ ਨੇ। ਜਿਵੇਂ ਕਿਸੇ ਵੇਸ਼ਵਾ ਦੇ ਘਰ ਦੇ ਵਿੱਚ ਪੁੱਤ ਜੰਮ ਪਵੇ ਨਾ, ਅਤੇ ਉਸ ਪੁੱਤ ਨੂੰ ਲੋਕ ਜਿਹੜਾ ਹੈ ਉਹ ਚੰਗਾ ਨਾਂ ਨਹੀਂ ਦਿੰਦੇ, ਉਹਨੂੰ ਤ੍ਰਿਪਟੀ, ਉਹਨੂੰ ਹਰਾਮੀ, ਇਸ ਤਰ੍ਹਾਂ ਦੇ ਕਈ ਸ਼ਬਦ ਘਟੀਆ ਜਿਹੜੇ ਨੇ ਉਹਦੇ ਵਾਸਤੇ ਵਰਤੇ ਜਾਂਦੇ ਨੇ। ਇਸ ਵਾਸਤੇ ਜਿਹੜਾ ਵਿਅਕਤੀ ਨਾਮ ਤੋਂ ਵਿਹੋਣਾ ਹੋ ਜਾਂਦਾ, ਉਹ ਗੁਰੂ ਦੀ ਕਿਰਪਾ ਤੋਂ ਵਿਹੋਣਾ ਹੋ ਜਾਂਦਾ। ਉਹ ਤਨ ਕਰਕੇ ਸੁੰਦਰ ਹੈ, ਆਪਣੇ ਕੰਮਾਂ ਕਰਕੇ ਸੁੰਦਰ ਹੈ, ਪਰ ਪਰਮੇਸ਼ਰ ਤੋਂ ਨਾਮ ਵਿਹੋਣਾ ਕਰਕੇ ਉਹਦੀ ਜ਼ਿੰਦਗੀ ਦੇ ਵਿੱਚ ਗਿਰਾਵਟ ਆਈ ਰਹਿੰਦੀ ਹੈ। ਔਰ ਸਤਿਗੁਰੂ ਸੱਚੇ ਪਾਤਸ਼ਾਹ ਜੀ, ਜੋ ਸਾਡੇ ਦਾਤਾ ਬੰਦੀ ਛੋੜ ਨੇ, ਸਾਨੂੰ ਉਹਨਾਂ ਦੇ ਅੱਗੇ ਬੇਨਤੀ ਕਰਨੀ ਚਾਹੀਦੀ ਹੈ। ਅਸੀਂ ਵੀ ਬੰਧਨਾਂ ਦੇ ਵਿੱਚ ਪਏ ਹੋਏ ਹਾਂ, ਬੰਧਨ ਮਾਤ ਪਿਤਾ ਸੰਸਾਰ, ਉਸ ਵੇਲੇ ਮਾਂ ਪਿਓ ਵੀ ਸੰਸਾਰਕ ਬੰਧਨ ਬਣ ਜਾਂਦੇ ਨੇ। ਬੰਧਨ ਸੁੱਤ ਕੰਨਿਆ ਔਰ ਨਾਰ, ਇਹ ਪਰਿਵਾਰ ਦਾ ਮੋਹ ਹੈ। ਅਸੀਂ ਜਦੋਂ ਇਹਨਾਂ ਬੰਧਨਾਂ ਦੇ ਵਿੱਚ ਪੈ ਜਾਂਦੇ, ਫਿਰ ਅਸੀਂ ਕਹਿੰਦੇ ਜੀ ਨਿਤਨੇਮ ਕਦੋਂ ਕਰੀਏ ਜੀ, ਪਰਿਵਾਰ ਦੇ ਝਮੇਲੇ ਨਹੀਂ ਮੁੱਕਦੇ ਜੀ, ਕਰੀਏ ਕੀ। ਬੰਧਨ ਕਰਮ ਧਰਮ ਹੋਂ ਕੀ ਆ, ਵੀ ਬੰਧਨ ਬਣ ਜਾਂਦੇ ਆ ਜਿਹੜੇ ਅਸੀਂ ਧਰਮ ਦੇ ਨਾਮ ਦੇ ਉੱਪਰ ਪਏ ਹੋਏ ਭਰਮ ਦੇ ਕਾਰਨ ਕਰਮ ਕਰਦੇ ਹਾਂ। ਇਸ ਵਾਸਤੇ ਅੱਜ ਲੋੜ ਹੈ ਅਸੀਂ ਸਾਰੇ ਦੇ ਸਾਰੇ ਜੀਵ ਮਾਲਕ ਵਾਹਿਗੁਰੂ ਦੇ ਹਜ਼ੂਰ ਬੇਨਤੀ ਕਰੀਏ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਓ, ਇਹ ਦਾਤਾ ਬੰਦੀ ਛੋੜ ਕਿਰਪਾ ਕਰੋ। ਅੱਜ ਵੀ ਸਾਨੂੰ ਸ਼ੌਹਰਤ, ਸਵਾਰਥ ਅਤੇ ਸਿਆਸਤ ਦੇ ਬੰਧਨਾਂ ਵਿੱਚ ਬੱਝਿਆ ਹੋਇਆਂ ਨੂੰ ਮੁਕਤ ਕਰ ਦੇਵੋ, ਮੁਕਤ ਕਰ ਦੇਵੋ ਇਹਨਾਂ ਬੰਧਨਾਂ ਤੋਂ, ਔਰ ਆਪਣੇ ਚਰਨਾਂ ਦੇ ਨਾਲ ਪ੍ਰੀਤੀ ਬਣ ਦੇਵੋ। ਅੱਜ ਸਾਡੇ ਧਰਮ ਦੇ ਕਰਮ ਜਿਹੜੇ ਨੇ ਇਹ ਵੀ ਕਿਤੇ ਬੰਧਨ ਬਣ ਕੇ ਨਾ ਰਹਿ ਜਾਣ। ਅਸੀਂ ਆਪ ਜੀ ਦੀ ਅੰਮ੍ਰਿਤਮਈ ਬਾਣੀ ਵਿੱਚੋਂ ਅੰਮ੍ਰਿਤ ਰਸ ਸ਼ਬਦਾਂ ਨੂੰ ਸਰਵਣ ਕਰਕੇ ਆਪਣੇ ਜੀਵਨ ਨੂੰ ਸਫਲਾ ਕਰ ਸਕੀਏ। ਅੱਜ ਲੋੜ ਹੈ, ਅੱਜ ਲੋੜ ਹੈ ਸਾਨੂੰ ਗਿਆਨ ਦੇ ਦੀਵੇ ਜਗਾਉਣ ਦੀ। ਬਲਿਓ ਚਿਰਾਗ ਅੰਧਿਆਰ ਮੈਂ, ਸਭ ਕਾਲੀ ਉਦਰੀ ਇੱਕ ਨਾਮ ਧਰਮ, ਪ੍ਰਗਟ ਸਗਲ ਹਰ ਭਵਨ ਮੈਂ ਜਨ ਨਾਨਕ ਗੁਰਪਾਰ ਬ੍ਰਹਮ। ਜਿਵੇਂ ਅੱਜ ਅਸੀਂ ਬਾਹਰੀ ਦੀਵੇ ਜਗਾਉਣੇ ਨੇ, ਪ੍ਰਕਾਸ਼ ਕਰਨਾ, ਚਾਨਣ ਕਰਨਾ, ਉਸੇ ਤਰ੍ਹਾਂ ਅਸੀਂ ਆਪਣੇ ਅੰਦਰ ਗਿਆਨ ਦੇ ਦੀਵੇ ਵੀ ਬਾਲੀਏ, ਸਾਨੂੰ ਆਤਮਕ ਸੋਝ ਬੂਝ ਦੀ ਪ੍ਰਾਪਤੀ ਹੋਵੇ, ਔਰ ਆਪਣੇ ਔਰ ਮਾਨਵਤਾ ਦੇ ਭਲੇ ਵਾਸਤੇ, ਦੂਜੇ ਜੀਵਾਂ ਦੇ ਭਲੇ ਵਾਸਤੇ ਯਤਨ ਕਰੀਏ। ਅਸੀਂ ਪਟਾਖੇ ਚਲਾ ਚਲਾ ਕੇ ਹਵਾ ਨੂੰ ਪ੍ਰਦੂਸ਼ਿਤ ਨਾ ਕਰੀਏ, ਗੰਧਲਾ ਨਾ ਕਰੀਏ। ਅਸੀਂ ਸਗੋਂ ਇਸ ਦਿਨ, ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਇਹ ਬੰਦੀ ਛੋੜ ਦਿਵਸ ਮਨਾਇਆ ਜਾਂਦਾ ਸੀ ਦੀਵਾਲੀ ਵਾਲੇ ਦਿਨ, ਅਤੇ ਯਾਦ ਰਹੇ ਇਹ ਦੀਵਾਲੀ ਦਾ ਇਤਿਹਾਸ ਜਿਹੜਾ ਇਹ ਸਾਡੇ ਇਤਿਹਾਸ ਦੇ ਵਿੱਚ ਬੜਾ ਅਹਿਮ ਹੈ। ਚਾਹੇ ਅਸੀਂ 1734 ਦੀ ਗੱਲ ਕਰ ਲਈਏ, ਭਾਈ ਮਨੀ ਸਿੰਘ ਦੀ ਸ਼ਹਾਦਤ ਦੀ ਗੱਲ ਕਰ ਲਈਏ, ਚਾਹੇ ਅਸੀਂ 1762 ਦੇ ਵਿੱਚ ਹੋਏ ਵੱਡੇ ਘੱਲੂਘਾਰੇ ਦੀ ਗੱਲ ਕਰ ਲਈਏ, ਚਾਹੇ 1763 ਦੀ ਗੱਲ ਕਰ ਲਈਏ, ਜਦੋਂ ਅਹਿਮਦ ਸ਼ਾਹ ਅਬਦਾਲੀ ਦੁਰਾਨੀਆਂ ਦੇ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਨਸਤੋਂ ਨਬੂਦ ਕੀਤਾ ਗਿਆ ਸੀ। ਉਸ ਦਿਨ ਜਿਹੜੀ ਦੀਵਾਲੀ ਸੀ, ਬੰਦੀ ਛੋੜ ਦਿਵਸ ਮਨਾਇਆ ਜਾਂਦਾ ਸੀ, ਜਿਹੜਾ ਉਹ ਦਿਨ ਹੈਗਾ ਸੀ 4 ਨਵੰਬਰ ਸੰਨ 1763। ਇਸ ਦਿਨ ਸਾਰੇ ਖਾਲਸੇ ਨੇ ਵਿਚਾਰ ਕੀਤੀ ਸੀ, ਔਰ 17 ਨਵੰਬਰ 1763 ਦੇ ਵਿੱਚ ਦੁਬਾਰਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਇੱਟ ਜਿਹੜੀ ਸੀ ਨਵਾਬ ਸਰਦਾਰ ਕਪੂਰ ਸਿੰਘ ਨੇ ਰੱਖੀ ਸੀ,
ਔਰ ਜੱਸਾ ਸਿੰਘ ਆਲੂਵਾਲੀਏ ਨੇ ਚੂਨਾ ਪਾਇਆ ਸੀ ਔਰ ਦੁਬਾਰਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਇਹ ਸ਼ੋਭਨੀਕ ਇਮਾਰਤ ਤਿਆਰ ਕੀਤੀ ਗਈ ਸੀ ਔਰ ਸਾਡਾ ਇਤਿਹਾਸ ਬਹੁਤ ਵੱਡਾ ਹੈ, ਅਮੀਰ ਇਤਿਹਾਸ ਹੈ। ਅਸੀਂ ਆਪਣੇ ਇਤਿਹਾਸ ਆਪਣੀ ਗੁਰਬਾਣੀ ਨਾਲ ਜੁੜੀਏ। ਸੋਹੋਈਆਂ ਬੇਅੰਤ ਪੁੱਲਾਂ ਦੀ ਖਿਮਾ ਪਠਾਨਕੋਟ, ਧੰਨਵਾਦ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੀ ਪਾਰ ਬਖਸ਼ਿਸ਼ ਸਦਕਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪ ਜੀ ਦੇ ਨਾਲ ਗੁਰਮਤਿ ਦੀ ਸਾਂਝ ਕਰਨ ਦਾ ਅਵਸਰ ਦੇ ਕੇ ਨਿਵਾਜਿਆ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।